वाहेगुरु जी का खालसा, वाहेगुरु जी की फतेह। राजान राज, पानान पान, देवान देव, उपमा महान दे स्वामी, धन धन श्री गुरु ग्रंथ साहिब जिया पाक पवित्र गोद विच बड़े अदब अते सत्कार सहित शाम दे दीवाना दे विच आप जी जुड़ बैठे हो। शुभ अवसर सतगुर जिया ने बख्शिश कीता है। बड़ी दूरों दूरों नेता प्रति आप जी चल के आउंदे हो सतगुरां दी हर जस कथा सरवण करन वास्ते। कल शाम दे दीवाना दे विच सतगुरां दी पावन कथा दे विचों विस्थार सहित सरवण कीता सी आप जिया ने। जिस वेले लखी शाह बंदारे ने रकाबगंज साहब की पावन धरती से सतगुरां दे पाक पावन घर का संस्कार कर दिता, बादशाह दियां फौजां सतगुरां दा शरीर लभदियां फिरदियां ने पर किसी नूं प्राप्त ना होया। आखिरकार औरंगजेब ने सेनापति नूं बुला के जदों सतगुरां दी धड़ अलोप होण बारे जानकारी मंगी, उन्हें कह दिता एक करामात है। जदों करामात की गल सुनी बादशाह डर गया है, घबरा गया है। इन्ना जुलम पाप करन तो बाद भी मेरा मनसूबा खाली दा ही खाली है, चिंता दे विच बैठा है, रात का खाना नहीं खाता, पलंगे ते जाके बह गया है। भाई मती दास जी ने आ करके गुस्से विच बादशाह दा पलंगा बुदा मार दिता। बड़े तांत्रिक जोतशी सियाणियां नूं सद के बादशाह ने रात कटी है, पर ये रात ही नहीं जाग के कटी है। अमृत वेले दा समा होया, नवाजा पढ़ता है, खुदा नूं याद करता है, पर खुदा कित्थे। औरंगजेब हैरान परेशान, क्योंकि भाई मती दास जी ने कुछ शहीद ने वचन कर दिता है, औरंगिया जे तू सतगुरां दे पावन तन दा निरादर कीता ते अज तो बाद दिल्ली की धरती ते सौके हो जावे। उस दिन तो बाद औरंगजेब कदे भी रात दिल्ली की धरती ते सुता नहीं। बेशक दिने अपने किले विच महलां विच आउंदा, रात समय इहनू दिल्ली तो बाहर जाना पैंदा। इत्थों तक आप जी ने कथा नूं सरवण कीता सी, इह कथा होई है कल बिलकुल संपूर्ण। ते अज कवि भाई संतोख सिंह जी इस नवीं कथा दा आगाज कर रहे ने, क्योंकि गुर इतिहास दे विच जिथे गुरु नानक साहब की जी कथा नानक प्रकाश जी का नाम है, वह बहुत वड्डा सब्जेक्ट है। गुरु अंगद देव साहब तो लैके गुरु तेग बहादुर साहब जी की कथा एक अलग सब्जेक्ट विषय है, ते दशमेश पिता जी की कथा तकरीबन दो तीन पोथियां दे विच आएगी, जो बहुत वड्डे विस्थार वाली है। एक समुंदर है जिदा जिक्र कवि जी अज आरंभता दे विच करन लगे ने। आओ आपां भी अरदासां बेनतियां करिए, जिवें उस कवि ने परमात्मा दे चरणां विच कीतियां ने, क्योंकि इह समुंदर दे विच जोगियां लाउण वाला, नदियां दरियावां दे कंढे नहीं बह सकदा। जो कोई इतिहास दी कथा सुणदा है उह जमाने दीआं कहाणियां ते भरोसा नहीं कर सकदा, ना उहदा आनंद माणना।
क्योंकि जेड़ी कथा गुरुआं पीरां रहबरां सतगुरां दी है वो किसे कहानियां चो नहीं मिल सकती। आओ कुछ समा आपां भी सफला बनाईए रबता दे विच रसना करो पवित्र गज वज के आखो जी सतनाम से सतनाम से इष्ट गुरमंगल एक ज्योत दस रूप गुर जिनते करो जहान दीन दुनिया दे मालक धन धन साहिब श्री गुरु ग्रंथ साहिब सच्चे पातशाह सतगुरां तो पहला दस गुरु दसां दा मंगला चरण करदे होए कवि भाई संतोख सिंह आखदे ने कहिंदे मेरे दसे सतगुरां ने दुनिया नूं तारिया। जो सतगुरां दे समें लोक होए ओह भी भव सागर तो पार होए ऐसा नहीं गुरु दे हुंदे ही तरे ने कहिंदे जिन्हां ने गुरु दी गल सुनी ओह भी तर गए। मेरे दसे सतगुरां ने एक ऐसी हट चलाई जिस हट उते सतगुरु कहिंदे सी सिखा अपने औगण दे जाते गुण लै जा। दुनिया दीआं दुकानां उते माया ढेला पैसा देना पैंदा ते तां कोई वस्तु वस्तुआं दे विच वी गिरावट हुंदी है मिलावट हुंदी है पर गुरु नानक साहिब दी इस हट्टी विचों दसे सतगुरां ने कहिंदे खरा सौदा बख्शिया बख्शिया किस चीज दे बदले सिख दे औगणां दे बदले। गुरु कहते मेरे चरणा विच आके औगणा दी पंड सिट जा ते सिखा मेरे पासो शुभ गुण ले जा। ऐसे दसे सतगुरां दे चरणा विच बारंबार वंदना है सबके पद अरबिंद को सदा वंदना ठान। कवि जी आखदे ने दसे सतगुरां दे चरणा विच हर दम हर पल हर वेले मैं बार बार वंदना करा मेरा सीस उन्हां नूं झुकदा रहे सौंदे उठदे जागदे बैठदे मैनू अपने सतगुरां दी याद विसरे ना। क्योंकि कथा दी आरंभता तो पहला कवि जी अपने सतगुरां नूं वंदा रहे ने। दुनिया दे विच कोई भी मनुख होवे अपना काम करन तो पहला अपने रब नूं खुदा नूं गौड़ नूं अल्लाह नूं ध्यांदा है ते कवि जी कहिंदे इह कथा लिखणा मेरे वर्गे आम इंसान बंदे दे बस दा काम नहीं। इह समुंदर है समुंदर नूं कदे कूजिआं विच बंद नहीं कीता जा सकदा भांडिआं विच पाया नहीं जा सकदा। इस समुंदर विच चुभी लाउण वाला भी नदियां ते छपड़ां दे किनारे नहीं बहिंदा। इह कथा उस परमात्मा दी है सूरज गुर प्रताप ते सूरज वर्गे ग्रंथ दा अध्ययन कीता इनू लिखिया लिखिया दो हिस्सों च ओ हिस्से केड़े ने कवि जी ओ भी दस रहे ने क्योंकि इतिहास दी कथा ना जिहड़ी इह सूरज दे मुताबिक जिवें सूरज दीआं रासां ਕਿਵੇਂ ਵਸਿਆ ਹੋ ਜਾਂਦੀ ਹੈ ਕਿਵੇਂ ਆਉਣ ਵਾਲੇ ਸਮੇਂ ਚ ਪੂਰਨਮਾਸ਼ੀ ਚੰਦਰਮਾ ਕਰਕੇ ਹੈ ਹੁਣ ਚੰਦਰਮਾ ਸੂਰਜ ਕਰਕੇ ਜੇ ਸੂਰਜ ਨਹੀਂ ਚੰਦ ਨਹੀਂ ਤਾਰੇ ਨਹੀਂ ਹਨੇਰਾ ਨਹੀਂ ਚਾਨਣ ਨਹੀਂ ਇਸੇ ਤਰ੍ਹਾਂ ਕਹਿੰਦੇ ਜੇ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਨਾ ਹੁੰਦੇ ਇਹ ਸ਼ਬਦ ਵਰਤੇ ਆ ਜੇ ਕਿਉਂਕਿ ਉਹਨਾਂ ਨੂੰ ਰੋਕਣ ਵਾਲਾ ਜੱਗ ਤੇ ਕੋਈ ਨਹੀਂ ਕਹਿੰਦੇ ਜੇ ਨਾ ਹੁੰਦੇ ਤੇ ਗੁਰ ਇਤਿਹਾਸ ਨਾ ਹੁੰਦਾ। ਮੈਂ ਇਹ ਸੂਰਜ ਪ੍ਰਕਾਸ਼ ਕਿਉਂਕਿ ਦੁਨੀਆਂ ਤੇ ਤਾਰੇ ਬਹੁਤ ਨੇ ਸੂਰਜ ਵੀ ਇੱਕ ਤਾਰਾ ਹੈ ਜਿਸ ਤਾਰੇ ਦੇ ਵਿੱਚ ਸਾਡੇ ਵਰਗੀਆਂ ਗਲੈਕਸੀਆਂ ਧਰਤੀਆਂ 10-10 ਲੱਖ ਸਮਾ ਸਕਦੀਆਂ ਨੇ ਪਰ ਇਹ ਸਭ ਤੋਂ ਵੱਡਾ ਹੋਣ ਕਰਕੇ ਧਰਤੀ ਦੇ ਕਰੀਬ ਹੋਣ ਕਰਕੇ ਵੱਡਾ ਲੱਗਦਾ ਹੈ ਸੂਰਜ ਤੋਂ ਵੱਡੇ ਵੀ ਸੂਰਜ ਬਹੁਤ ਪਏ। ਗੁਰਬਾਣੀ ਵਿੱਚ ਮਰਦ ਨੇ ਉਹਨਾਂ ਦਾ ਜ਼ਿਕਰ ਕੀਤਾ ਪਾਤਾਲ ਪਾਤਾਲ ਲੱਖ ਆਗਾਸ ਆਗਾਸ ਓੜ ਕੀ ਓੜ ਕਪਾਲ ਥਕੇ ਬੇਦ ਕਹਿਣ ਇੱਕ ਬਾਤ ਰੱਬਾ ਤੇਰਾ ਅੰਤ ਪਾਇਆ ਨਹੀਂ ਜਾ ਸਕਦਾ ਤੂੰ ਲੱਖਾਂ ਸੂਰਜ ਲੱਖਾਂ ਪਤਾਲ ਤੇ ਲੱਖਾਂ ਆਕਾਸ਼ ਬਣਾਏ ਪਰ ਗੱਲ ਨਿਬੜਦੀ ਤੈਨੂੰ ਇੱਕ ਨਹੀਂ ਤੇ ਕਵੀ ਜੀ ਕਹਿੰਦੇ ਉਸ ਦਾਤੇ ਦੀ ਕਥਾ ਦਾ ਵਰਣਨ ਮੈਂ ਇਸ ਸੂਰਜ ਪ੍ਰਤਾਪ ਗ੍ਰੰਥ ਵਿੱਚ ਕੀਤਾ। ਜਿਵੇਂ ਸੂਰਜ ਦਾ ਪ੍ਰਕਾਸ਼ ਹੁੰਦਾ ਨਾ ਇਸੇ ਤਰ੍ਹਾਂ ਗੁਰਾਂ ਦਾ ਪ੍ਰਤਾਪ ਹੈ ਗੁਰ ਪ੍ਰਤਾਪ ਸੂਰਜ ਗ੍ਰੰਥ।
सूरज दे वांग, क्योंकि सूरज ऐसा नहीं भी अमेरिका दी धरती ते नहीं, ऑस्ट्रेलिया दी धरती ते नहीं, दक्षिणी अफ्रीका विच नहीं, वर्ल्ड दे विच हर थां ते सूरज है। ये हो सकता उहदा समां अलग अलग हो के ਕਿਤਿਓ ਕਿਸੇ ਵੇਲੇ ਚੜਦਾ ਹੈ, ਕਿਤਿਓ ਕਿਸੇ ਵੇਲੇ ਛਿਪਦਾ ਹੈ, ਪਰ ਹੈ ਉਹ ਇੱਕੋ ਹੀ ਹੈ ਜੋ ਪੂਰੇ ਵਿਸ਼ਵ ਬ੍ਰਹਿਮੰਡ ਨੂੰ ਚਮਕਾਉਣ ਲੱਗਿਆ, ਜੋ ਪ੍ਰਕਾਸ਼ ਦੇ ਰਿਹਾ ਹੈ। ਕਹਿੰਦੇ ਗੁਰੂ ਨਾਨਕ ਸਾਹਿਬ ਮਹਾਰਾਜ ਇਕੱਲੇ ਐਡੇ ਵੱਡੇ ਸੂਰਜ ਨੇ ਜਿਨ੍ਹਾਂ ਦਾ ਪ੍ਰਤਾਪ, ਜਿਨ੍ਹਾਂ ਦੀ ਨਿੱਘ, ਜਿਨ੍ਹਾਂ ਦੀ ਰੋਸ਼ਨੀ ਸਾਰੀ ਸ੍ਰਿਸ਼ਟੀ ਮਾਣਦੀ ਹੈ। ਅਸ਼ਟ ਸੱਚ ਪਾਤਸ਼ਾਹ ਕੇ फिर गुरु अंगद देव साहब तो लैके गुरु तेग बहादुर साहब जी तक मैं दूजा विशा लिखिया इस ग्रंथ का, जिस ग्रंथ विच उन्होंने ਕਿੰਨੀਆਂ ਰਾਸਾਂ ਦਾ ਵਰਣਨ ਕੀਤਾ, ਕਿਉਂਕਿ ਸੂਰਜ ਦੀਆਂ 12 ਰਾਸਾਂ ਨੇ। ਇੱਕ ਰਾਸ ਵਿੱਚੋਂ ਸੂਰਜ ਨਿਕਲਦਾ, ਇੱਕ ਮਹੀਨਾ ਪੂਰਾ ਹੋ ਜਾਂਦਾ, 12 ਰਾਸਾਂ ਦੇ 12 ਮਹੀਨੇ। ਜਿਉਂ ਜਿਉਂ ਰਾਸ ਬਦਲਦੀ ਹੈ, ਰਾਸ ਤੋਂ ਭਾਵ ਕੀ ਹੈ, ਵਿਸ਼ਾ। ਸੂਰਜ ਇੱਕ ਰੱਥ ਪਾਰ ਕਰਕੇ ਦੂਜੇ ਥਾਂ ਤੇ ਦੂਜੇ ਘਰ ਵਿੱਚ ਜਾਂਦਾ ਹੈ ਤੇ ਮਹੀਨਾ ਚੇਂਜ ਹੋ ਜਾਂਦਾ ਹੈ। ਜਿਵੇਂ ਜਿਵੇਂ ਉਹ ਬਦਲਦਾ ਜਾਂਦਾ ਹੈ, ਤਿਵੇਂ ਤਿਵੇਂ ਰੁੱਤਾਂ ਬਦਲਦੀਆਂ ਜਾਂਦੀਆਂ। ਹੁਣ ਰਾਸ ਵਿੱਚੋਂ ਰੁੱਤ ਨਿਕਲਦੀ ਹੈ। ਕਹਿੰਦੇ ਇਸੇ ਤਰ੍ਹਾਂ ਕਵੀ ਜੀ ਨੇ ਨਾਵੇ ਸਤਿਗੁਰਾਂ ਤੱਕ 12 ਰਾਸਾਂ ਦਾ ਜ਼ਿਕਰ ਕੀਤਾ। ਹਰ ਰਾਸ ਦੇ ਵਿੱਚ ਸਤਿਗੁਰਾਂ ਦੀ ਕਥਾ ਨੂੰ ਬੜੇ ਪਿਆਰ ਤੇ ਧਿਆਨ ਨਾਲ ਵੰਡਿਆ ਹੈ ਤੇ ਉਹ ਕਹਿੰਦੇ ਇਸ ਥਾਂ ਤੇ ਰਾਸਾਂ ਦੀ ਸਮਾਪਤੀ ਹੋਈ ਹੈ, ਭਾਵ ਇੱਕ ਸਾਲ ਪੂਰਾ। ਇੱਕ ਸਾਲ ਬਣਦਾ 365 ਦਿਨਾਂ। ਹੁਣ ਗੁਰ ਪ੍ਰਤਾਪ ਦੀ ਕਥਾ ਇਸ ਗ੍ਰੰਥ ਦੀ ਪਿਛਲੇ 3 ਸਾਲਾਂ ਤੋਂ ਚੱਲ ਰਹੀ ਹੈ। ਜਿਵੇਂ ਜਿਵੇਂ ਪ੍ਰਸੰਗ ਨੇ, ਜਿਵੇਂ ਜਿਵੇਂ ਦਿਨ ਨੇ, ਜਿਵੇਂ 24 ਘੰਟਿਆਂ ਦਾ ਦਿਨ ਹੈ, 24,000 ਅੱਖਰਾਂ ਦਾ ਕਵੀ ਨੇ ਪ੍ਰਸੰਗ ਲਿਖਿਆ। ਸਤਨਾਮ 24,000 ਕਿਤੇ 2400 ਧੰਨ ਸੀ ਉਹ ਕਵੀ ਜੀ ਨੇ ਐਡਾ ਵੱਡਾ ਖਿਆਲ ਲਾ ਕੇ ਕੀਤਾ। ਪੂਰੀ ਰਚਨਾ ਨੂੰ ਬੜੇ ਤਰੀਕੇ ਨਾਲ ਉਹਨੇ ਕਲਮਬੰਦ ਕੀਤਾ ਹੋਇਆ। ਕਹਿੰਦੇ ਆਹ ਹੁਣ ਤੱਕ ਜੋ ਹੋਇਆ ਗੁਰੂ ਸਾਹਿਬ ਦੀ ਕਿਰਪਾ ਨਾਲ ਹੋਇਆ। ਦੋ ਹਿੱਸਿਆਂ ਵਿੱਚ ਇਤਿਹਾਸ ਮੈਂ ਲਿਖ ਚੁੱਕਿਆ ਹਾਂ। ਦਕਸ਼ਿਣਾਇਣ ਉਤਰਾਇਣ ਬਣੇਗੇ ਦੋਏ। ਦਕਸ਼ਿਣਾਇਣ ਤੇ ਉਤਰਾਇਣ ਦੋ ਐਨ ਬਣਨਗੇ, ਐਨ ਦੋ ਹਿੱਸੇ ਨੇ, ਇੱਕ ਦੱਖਣ ਅਤੇ ਇੱਕ ਉੱਤਰ। ਹੁਣ ਇਹ ਹਿੱਸਿਆਂ ਦਾ ਜ਼ਿਕਰ ਥੋੜਾ ਜਿਹਾ ਖੋਲੀਏ। 21 ਦਸੰਬਰ ਤੋਂ ਲੈ ਕੇ 22 ਜੂਨ ਤੱਕ ਇੱਕ ਹਿੱਸਾ ਹੈ, 22 ਜੂਨ ਤੱਕ। ਫਿਰ 22 ਜੂਨ ਤੋਂ ਲੈ ਕੇ 21 ਦਸੰਬਰ ਤੱਕ ਦੂਜਾ ਹਿੱਸਾ ਹੈ, ਇੱਕ ਸਾਲ ਬਣਿਆ। ਹੁਣ 1 ਸਾਲ 6 ਮਹੀਨਿਆਂ ਵਿੱਚ ਸੂਰਜ ਇੱਕ ਦਿਸ਼ਾ ਨੂੰ ਜਾਂਦਾ ਹੈ, ਚੜ੍ਹਦਾ ਤੇ ਉਸੇ ਤਰ੍ਹਾਂ ਹੀ ਹੈ। ਇਸ ਚੀਜ਼ ਨੂੰ ਜੋਤਿਸ਼ ਮੱਤ ਵਾਲੇ ਲੋਕ ਜਾਣਦੇ ਨੇ। ਕਹਿੰਦੇ ਫਿਰ ਦਖਣਾਇਣ ਤੋਂ ਦੱਖਣ ਦੀ ਤਰਫ ਨੂੰ ਚਲੀ ਜਾਂਦਾ, 6 ਮਹੀਨੇ ਉੱਤਰ ਦੀ ਦਿਸ਼ਾ ਨੂੰ ਜਾ ਰਿਹਾ, 6 ਮਹੀਨੇ ਦੱਖਣ ਦੀ ਦਿਸ਼ਾ ਨੂੰ ਜਾ ਰਿਹਾ। ਕਹਿੰਦੇ ਜਿਵੇਂ ਸੂਰਜ ਇੱਕੋ ਹੀ ਹੈ, ਇੱਕ ਥਾਂ ਤੇ ਚੜ੍ਹਦਾ ਹੈ, ਪਰ ਉਹਦਾ ਜਿਹੜਾ ਰੂਟ ਹੈ ਨਾ, ਉਹ ਚੇਂਜ ਹੋ ਜਾਂਦਾ ਹੈ, ਚੜ੍ਹਨ ਦਾ ਤਰੀਕਾ ਬਦਲ ਜਾਂਦਾ ਹੈ, ਦਿਸ਼ਾ ਉਹੀ ਰਹੇਗੀ, ਉਹਦੇ ਚੱਲਣ ਦਾ ਢੰਗ ਬਦਲ ਗਿਆ। ਜਿਸ ਢੰਗ ਕਰਕੇ ਦਿਨ ਰਾਤ ਬਦਲਦੇ ਜਾਂਦੇ, ਹੁਣ ਗਰਮੀਆਂ ਵਿੱਚ ਆ ਕੇ ਦਿਨ ਰਾਤ ਵੱਡੇ ਛੋਟੇ ਹੋਈ ਜਾਣਗੇ, ਦਿਨ ਵੱਡੇ, ਰਾਤਾਂ ਛੋਟੀਆਂ, ਇਸੇ ਤਰ੍ਹਾਂ ਹੀ ਚੱਲਦਾ ਸਾਰਾ ਹਿਸਾਬ। ਕਵੀ ਜੀ ਕਹਿੰਦੇ ਜਿਵੇਂ ਗੁਰੂ ਨਾਨਕ ਸਾਹਿਬ ਜੀ ਦੇ ਜੀਵਨ ਦੇ ਪ੍ਰਸੰਗ ਸੀ ਬਹੁਤ ਵੱਡੇ ਸੀ, ਦਸ਼ਮੇਸ਼ ਪਿਤਾ ਜੀ ਦੇ ਜੀਵਨ ਦੇ ਪ੍ਰਸੰਗ ਸਬਜੈਕਟ ਛੋਟੇ ਛੋਟੇ ਆਉਣਗੇ, ਜਿਨ੍ਹਾਂ ਦੇ ਵਿੱਚ ਵਿਸਥਾਰ ਬਹੁਤ ਜ਼ਿਆਦਾ ਹੋਏਗਾ। ਵਰਤਕ ਰੁਤ ਜੇ ਖਰਚ ਸੁਖ ਤਿੰਨ ਪਰ ਵਰਣਨ ਹੋਏ। ਦਸ਼ਮੇਸ਼ ਪਿਤਾ ਜੀ ਦੀ ਕਥਾ ਨੂੰ ਮੈਂ ਬੜੇ ਅਲੱਗ ਤਰੀਕੇ ਨਾਲ ਵਰਣਨ ਕਰਨਾ, ਇਹ ਸਮਝਣਾ ਬੜਾ ਔਖਾ ਹੈ, ਪਰ ਕਥਾ ਸੁਣਨ ਵਾਲਿਆਂ ਨੂੰ ਸਮਝ ਆਉਣਾ ਚਾਹੀਦਾ ਹੈ। 12 ਰਾਸਾਂ ਤੋਂ ਬਾਅਦ ਚੱਲਦੀਆਂ ਨੇ 6 ਰੁੱਤਾਂ। 6 ਰੁੱਤਾਂ ਦੇ ਵਿੱਚ 2-3 ਮਹੀਨੇ ਡਿਸਾਈਡ ਕੀਤੇ ਹੋਏ, ਜਿਵੇਂ ਬਸੰਤ ਦੀ ਰੁੱਤ ਆ ਗਈ, ਗਰਮੀ ਦੀ ਰੁੱਤ ਹੈ, ਪਤਝੜ ਦੀ ਰੁੱਤ ਹੈ, ਸਰਦੀ ਦੀ ਰੁੱਤ ਹੈ, ਤੇ ਫਿਰ ਉਹ ਮਾਘ ਦੇ ਮਹੀਨੇ ਆ ਜਾਂਦੇ ਨੇ ਵਿੱਚ ਬਰਸਾਤਾਂ ਦੀਆਂ ਰੁੱਤਾਂ। ਕਹਿੰਦੇ 6 ਰੁੱਤਾਂ ਦੇ ਵਿੱਚ ਮੈਂ ਦਸ਼ਮੇਸ਼ ਪਿਤਾ ਜੀ ਦਾ ਜੀਵਨ ਲਿਖਣਾ ਹੈ। ਕਦੇ ਪਤਝੜ ਆਈ ਸਰਬੰਸ ਵਾਰ ਆਏ, ਕਦੇ ਬਸੰਤ ਆ ਗਈ ਹੈ, ਬਾਬਾ ਅਜੀਤ ਸਿੰਘ, ਬਾਬਾ ਜੁਝਾਰ ਸਿੰਘ, ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ ਦਾ ਜਨਮ ਹੋ ਰਿਹਾ ਹੈ, ਕਦੇ ਅਨੰਦਪੁਰ ਦੀ ਧਰਤੀ ਤੇ ਬਹਾਰਾਂ ਆ ਗਈਆਂ, ਕਦੇ ਅੱਤ ਸਰਦ ਸਮਾਂ ਆ ਗਿਆ,
कदे ओ समा तप गया मदाने जंग हो रहे ने कहते शेर उतां दे विच मैं सरबंस दानी दा जीवन बयान करना सतनाम किड्डी वड्डी सोच ते किवें इतिहास नूं कवि जी लिख रहे ने इसे करके वर्ल्ड विच कवि बड़े होणगे विद्वान बड़े होणगे पर अज जमाना मन गया कहिंदे कवि संपोक सिंह वर्गा कोई कवि नहीं दुनिया ते हो सकदा जिन्हें महाभारत तो वड्डा ग्रंथ लिखे है महाभारत छोटा जा ग्रंथ है जिक्र बहुत वड्डा है ओहदे विच लिखिया किन्नियां ने है जिन्हां दा मुखी सी केशव दास महाभारत लिखण वाला ते उस कवि दे अधीन किन्ने कवि सी किन्नियां ने लिखे है कि तुसी महाभारत भी पढ़ के देख सकते हो वर्ल्ड विच इक्को ही ग्रंथ है जो एक कवि ने दस सतगुर नहीं कले ग्यारहवें सतगुरु गुरु ग्रंथ साहिब सच्चे पातशाह बाबा बंदा सिंह बहादुर ते सिख राज किवें गया सब कुछ इहदे विच एडिट कीता होया है सब कुछ इहदे विच है जेडी पहली कविता मैं उचारण की नानक प्रकाश गुरु नानक साहब जी की कथा नु कलम बंद किया उस ग्रंथ का नाम है नानक प्रकाश है गुर प्रताप सूरज ग्रंथ का पहला हिस्सा ਤੇ ਫਿਰ ਸਭ ਤੋਂ ਵੱਡੀ ਗੱਲ ਜੇ ਅਰਬ ਦੇਸ਼ ਵਿੱਚ ਗਏ ਤੇ ਅਰਬੀ ਦੇ ਸ਼ਬਦ ਐਡ ਕਰਦੇ ਜੇ ਨੇਪਾਲ ਭੂਟਾਨ ਵਿੱਚ ਗਏ ਜਾਂ ਇੱਥੋਂ ਤੱਕ ਇਟਲੀ ਵਿੱਚ ਸਤਗੁਰ ਗਏ ਗੁਰੂ ਨਾਨਕ ਸਾਹਿਬ ਪਾਤਸ਼ਾਹ ਰੋਮ ਵਿੱਚ ਗਏ ਸੀ ਜਦੋਂ ਉੱਥੋਂ ਦੀ ਇਟਾਲੀਅਨ ਭਾਸ਼ਾ ਦੇ ਸ਼ਬਦ ਐਡ ਕਰਦੇ ਜਿਸ ਜਿਸ ਇਲਾਕੇ ਵਿੱਚ ਸਤਗੁਰ ਜਾਂਦੇ ਰਹੇ ਕਵੀ ਜੀ ਨੇ ਕੋਸ਼ਿਸ਼ ਕੀਤੀ ਹੈ ਉਹ ਹੋਰ ਦੀ ਬੋਲੀ ਜੇ ਕੀਰਤਪੁਰ ਦੀ ਧਰਤੀ ਤੇ ਅਨੰਦਪੁਰ ਸਾਹਿਬ ਸਤਗੁਰ ਨੇ ਤੇ ਉਹ ਦੁਆਬੇ ਦੀ ਬੋਲੀ ਜੇ ਮਾਲਵੇ ਵਿੱਚ ਗਏ ਨੇ ਤੇ ਮਾਲਵੇ ਦੀ ਠੇਠ ਪੰਜਾਬੀ ਜੇ ਮਾਝੇ ਵਿੱਚ ਗਏ ਤੇ ਮਾਝੇ ਦੀ ਠੇਠ ਪੰਜਾਬੀ ਜਿੱਥੋਂ ਜਿੱਥੋਂ ਜਾਂਦੇ ਸੀ ਉਹੀ ਇਲਾਕੇ ਦੀ ਬੋਲੀ ਪਿੱਛੇ ਤੁਸੀਂ ਸੁਣਿਆ ਗੁਰੂ ਤੇਗ ਬਹਾਦਰ ਪਾਤਸ਼ਾਹ ਬਾਂਗਰ ਵਿੱਚ ਲੰਘ ਕੇ ਗਏ ਬਾਂਗਰ ਦੀ ਬੋਲੀ ਦੇ ਕਿੰਨੇ ਸ਼ਬਦ ਐਡ ਕੀਤੇ ਫਿਰ ਮਹਾਰਾਸ਼ਟਰ ਦੇ ਆਉਣਗੇ ਜੋ ਜੋ ਜਿੱਥੇ ਜਿੱਥੇ ਮਰਦ ਜਾਂਦੇ ਰਹੇ ਕਹਿੰਦੇ ਉਸੇ ਤਰ੍ਹਾਂ ਕਵੀ ਦੀ ਜ਼ਿਕਰ ਕਰਦੇ ਕਹਿੰਦੇ ਨਾਨਕ ਪ੍ਰਕਾਸ਼ ਗੁਰੂ ਨਾਨਕ ਸਾਹਿਬ ਜੀ ਦੀ ਕਿਰਪਾ ਸਦਕਾ ਸਾਰਾ ਹੀ ਸੰਪੂਰਨ ਹੋਇਆ ਇਕੱਲੇ ਗੁਰੂ ਨਾਨਕ ਸਾਹਿਬ ਜੀ ਦੀ ਕਥਾ ਨੂੰ ਇੱਕ ਸਾਲ ਲੱਗ ਜਾਂਦਾ ਹੈ ਸੰਗਤਾਂ ਵਿੱਚ ਬੜਾ ਉਤਸ਼ਾਹ ਕਹਿੰਦੇ ਜੀ ਦਸ਼ਮੇਸ਼ ਪਿਤਾ ਜੀ ਦੀ ਕਥਾ ਤੋਂ ਬਾਅਦ ਸਿੱਧੀ ਉਹ ਸ਼ੁਰੂ ਕਰਦੇ ਹੋ ਗੁਰੂ ਨਾਨਕ ਸਾਹਿਬ ਵਾਲੀ ਹੁਣ ਉਹ ਕਥਾ ਆਪ ਜੀ ਨੇ ਸਰਵਣ ਵੀ ਕੀਤੀ ਆ ਉਹ ਕਿੰਨੀ ਡੂੰਘੀ ਸੀ ਕਿੰਨਿਆਂ ਦੇ ਜੀਵਨ ਬਣੇ ਕਿੰਨਿਆਂ ਨੇ ਅੰਮ੍ਰਿਤ ਪਾਨ ਕੀਤਾ ਕਵੀ ਜੀ ਕਹਿੰਦੇ ਗੁਰੂ ਨਾਨਕ ਸਾਹਿਬ ਮਹਾਰਾਜ ਦੀ ਸਾਰੀ ਕਥਾ ਤਾਂ ਨਹੀਂ ਮੈਂ ਲਿਖ ਸਕੇ ਆ ਭਾਵੇਂ ਸਾਰੀ ਲਿਖੀ ਨਹੀਂ ਵਰਤਾ ਉਹਨਾਂ ਦੀ ਕਹਿੰਦੇ ਫਿਰ ਵੀ ਕੁਛ ਨਾ ਕੁਛ ਲਿਖਣੋਂ ਰਹਿ ਗਿਆ ਹੋਣਾ ਕਿਉਂਕਿ ਰੱਬ ਕਦੇ ਕਲਮਾਂ ਦੇ ਵਿੱਚ ਨਹੀਂ ਆਉਂਦਾ ਸਤਨਾਮ ਰੱਬ ਨੂੰ ਕਲਮਾਂ ਵਿੱਚ ਬੰਨਿਆ ਨਹੀਂ ਜਾ ਸਕਦਾ ਮਹਿਮਾ ਗਾਈ ਜਾ ਸਕਦੀ ਹੈ ਭਾਰਤ ਉਤਰਾਰ ਬਰਨੇ ਗੁਰਰਾਸ ਕਹਿੰਦੇ ਗੁਰਾਂ ਦੀ ਰਾਸ ਵਰਣਨ ਕੀਤੀ ਸੀ ਪੁਰਵਾਰਗ ਤੋਂ ਉਤਰਾਰਧ ਪੂਰਬ ਤੋਂ ਉੱਤਰ ਨੂੰ ਇੱਕ ਤਰਫ ਸੂਰਜ ਗਿਆ ਫਿਰ ਉੱਤਰ ਤੋਂ ਦੱਖਣ ਨੂੰ ਸੂਰਜ ਇੱਕ ਤਰਫ ਆਇਆ ਕਹਿੰਦੇ ਜਿਵੇਂ ਸੂਰਜ ਰਾਸਾਂ ਮੁਤਾਬਕ ਚੱਲਦਾ ਉਸੇ ਤਰ੍ਹਾਂ ਮੈਂ ਕੋਸ਼ਿਸ਼ ਕੀਤੀ ਇਸ ਕਥਾ ਨੂੰ ਵਰਣਨ ਕਰਨ ਦੀ ਗੁਰਮੁਖੋ ਅੱਜ ਦਾ ਦਿਨ ਸਮਝ ਲਓ ਜਿਨ੍ਹਾਂ ਨੂੰ ਅੱਜ ਇਸ ਚੀਜ਼ ਦੀ ਸਮਝ ਆ ਗਈ ਉਹਨਾਂ ਦਾ ਆਨੰਦ ਤੋੜਿਆਂ ਟੁੱਟਣਾ ਨਹੀਂ ਜਿਨ੍ਹਾਂ ਨੂੰ ਅੱਜ ਇਸ ਚੀਜ਼ ਦਾ ਮੁੱਢ ਪਤਾ ਲੱਗ ਗਿਆ ਨਾ ਕਿਸੇ ਵੀ ਚੀਜ਼ ਦਾ ਮੁੱਢ ਪਤਾ ਹੋਵੇ ਕੋਈ ਮੂਵੀ ਹੈ ਫਿਲਮ ਹੈ ਸੀਰੀਅਲ ਹੈ ਸਟਾਰਟਿੰਗ ਦਾ ਪਤਾ ਹੋਵੇ ਤੇ ਸਭ ਕੁਝ ਪਤਾ ਲੱਗ ਜਾਂਦਾ ਵਿੱਚ ਵਿਚਾਲੋ ਵੇਖੋ ਵਿੱਚ ਵਿਚਾਲੇ ਸੁਣੋ ਕਹਾਣੀ ਪਤਾ ਨਹੀਂ ਲੱਗਦਾ ਕਵੀ ਜੀ ਕਹਿੰਦੇ ਮੈਂ ਇਸੇ ਕਰਕੇ ਖੋਲਣ ਲੱਗਿਆ ਇਸ ਕਥਾ ਨੂੰ ਅੱਜ ਭਾਗਾਂ ਵਾਲੇ ਸੁਣ ਰਹੇ ਨੇ ਜਿਨ੍ਹਾਂ ਦੇ ਮਹਾਨ ਕਰਮ ਨੇ ਨਾ ਉਹ ਇਸ ਗ੍ਰੰਥ ਬਾਰੇ ਸਮਝ ਰਹੇ ਨੇ ਕਿ ਉਹ ਕਥਾ ਹੈ ਜੋ ਸਿੱਖ ਕੌਮ ਦੇ 67 ਗੁਰੂ ਘਰਾਂ ਵਿੱਚ ਹੋ ਰਹੀ ਜੋ ਇਤਿਹਾਸਕ ਗੁਰਦੁਆਰੇ ਸਿਰਫ ਇਤਿਹਾਸਕ ਗੁਰੂ ਘਰਾਂ ਦੇ ਵਿੱਚ ਗੁਰ ਇਤਿਹਾਸ ਦੀ ਕਥਾ ਹੁੰਦੀ ਹੈ ਤੇ ਅੱਜ ਕਵੀ ਜੀ ਅੱਗੇ ਜ਼ਿਕਰ ਕਰਦੇ ਨੇ ਕਹਿੰਦੇ ਉਹ ਪਿਛਲੀ ਕਥਾ ਤੇ ਬੜੀ ਸੋਹਣੀ ਹੋ ਗਈ ਪਰ ਮੈਨੂੰ ਲਿਖਦੇ ਨੂੰ ਫਿਕਰ ਲੱਗਦਾ ਐ ਦਸ਼ਮੇਸ਼ ਪਿਤਾ ਤੇਰਾ ਇਤਿਹਾਸ ਸਮੁੰਦਰ ਹੈ ਕਿੱਧਰ ਨੂੰ ਲਿਖਾਂ ਜੇ ਮੈਂ ਕਲਮ ਚੁੱਕ ਕੇ ਵੇਖਦਾ ਤੂੰ ਸਰਵੰਸ ਦਾਨੀਆਂ ਚੋਂ ਵੱਡਾ ਦਾਨੀ ਹੈ ਤੇ ਤੇਰੇ ਦਾਨ ਦੀ ਮਹਿਮਾ ਨਹੀਂ ਲਿਖੀ ਜਾ ਸਕਦੀ ਜੇ ਤੇਰੇ ਵੱਲ ਵੇਖਾਂ ਤੂੰ ਤਿਆਗੀ ਬਹੁਤ ਵੱਡਾ ਹੈ ਤਿਆਗ ਇੱਥੋਂ ਤੱਕ ਕੀਤਾ ਪਿਤਾ ਨੂੰ ਹੀ ਪਰਉਪਕਾਰ ਚ ਭੇਜ ਦਿੱਤਾ ਜੇ ਤੇਰੇ ਵਰਗਾ ਮੈਂ ਵਿਦਵਾਨ ਕਵੀ ਲਿਖਾਂ ਤੇ ਤੁਸੀਂ ਦਸਮ ਗ੍ਰੰਥ ਦੀ ਰਚਨਾ ਕੀਤੀ ਕਿੰਨੇ ਗ੍ਰੰਥ ਲਿਖ ਦਿੱਤੇ ਕਿੰਨੇ ਕਵੀ ਲਿਖੇ ਰੱਖੇ ਨਹੀਂ ਇਸ ਕਰਕੇ ਮੈਂ ਤੁਹਾਡੇ ਵਰਗੇ ਨਹੀਂ ਸਕਦਾ
जे जोधे की गल करा तुसी किन्ने जंग कर लए ने महाराज। इस करके मैं बार बार माफी मांगदा, तेरा कोई पक्ष मेरे को लिखिया तो नहीं जांदा, पर कृपा रखियो एक कोशिश बख्शियो। अब कल की तार की कथा कष्ट रुतर पर हुए। ये हुण कल की धर पिता की कथा नु मैं 6 रुतां विच ऐड करना, 6 रुतां। इन्हां रुतां तो पहला कवि जी ने हेमकुंट साहिब का सारा जिक्र कर दिता पिछे। जेकर दे नाल नाल तुसी पटना साहिब की सारी कथा सुनी कि दशमेश पिता का अवतार होया, उस तो पहला गुरु तेग बहादुर पातशाह किदां गए, किस पासे गए, ते हेमकुंड साहिब जाण तो पहला सतगुर किहड़े रूप विच सी, की जंग होए सतयुग दे समय च, ये सारी कथा सुनी होई तुसी ने। कवि कहिंदे ए मैं जिक्र पिछे कर चुके हैं, बाजा वाले माही मेरे ते रहम करियो। मैं बड़ा गरीब जिहा मनुख हां, अनजान दिया मनुखा, मेरे कोल मत नहीं। गुर प्रताप सूरज भयो जाते सब गत जोए। कहिंदे ए ग्रंथ गुर प्रताप दा सूरज होया, सूरज दी रोशनी सारे धर्मां लई सांझी है, हर व्यक्ति लई सांझी है। ते कवि कहिंदे मैनूं लिख दिया माण हुंदा है, मेरे दसे सतगुर ते गुरु ग्रंथ साहिब सच्चे पातशाह जिन्हां दा उपदेश कतरी ब्राह्मण सूद वैस, उपदेश चहो वरना तो साझा, जिन्हां दा उपदेश चारे वरना वास्ते सारी सृष्टि की साझा है। ते फिर खुशी दी गल ये है, मेरे सतगुरां दा इतिहास मुसलमान भी सुनदे ने, हिंदू वीर भी सुनदे ने, तिब्बत दे जाके लामा लोग भी देखो सुन रहे, हर तरह दे लोग सुन रहे ने इस कथा नूं, क्योंकि ये कथा कल्ले सिखां दी नहीं, ये कथा उस परमात्मा दी है, जिन्हें जिन्हें भी सुनी है उदा उदार होया है। कथो कथा को जथा मत लिखनी गुरमुखो पहाड़ी है, बहुत बड़ा काम है। इत्थे ते कथा करदे आ वड्डे वड्डे विद्वाना दे कन्नां चों धुआं निकलण लग जांदा है, क्योंकि कवि जी ने बोलियां इन्नियां वरतियां ने, ते बिना देखे कन्नां नाल सुन के अर्थ करनी कोई सौखा काम है? कवि जी कहिंदे करा सकदे ने सतगुर, जे कोई मेरे वर्गा मूर्ख आखे ना मैं कथा कर सकदा, इत्थे तो लिखा जी कोई नहीं कर सकदा। जे गुरु आप करावे सतगुर आप वर्तन, ते कोई भी व्यक्ति कर सकदा, क्योंकि ओ चाहे गुंगियां तो अर्थ करा ले आखो सतनाम, ओ चाहे वड्डे वड्डे विद्वाना दी मत मार ले। कवि जी कहते मैं ते गल पल्ला पा के बाजा वाले सतगुरां नूं कहा, साईआं तेरे तो वड्डा तरस करन वाला कोई नहीं, दोई जांदे तेरे वर्गा दयालु कोई नहीं, इस नाचीज उत्ते बड़ी रहम करियो। होए प्रसन्न वर जीजी है जिस परमात्मा दी मैं गुण लिखदा, जिस परमात्मा दे गुण गा रहे आ सुना रहे आ, काश किते ओ मिल भी जावे। मिलिया जदों कवि भाई संतोख सिंह इस कथा नूं कैथल दे राजे कोल लिखा रहे सी, राजा उदय सिंह दा नाम दा जिक्र होंदा इतिहास विच, कहिंदे ओ राजा बड़ा धार्मिक सी, कवि जी बह के लिख रहे ने, ते कहिंदे जदों मैं कथा लिखदा सी उदों हल्ले पै गए, अंग्रेजां दा भी राज सी, उदों धक्का मुक्की बहुत हुंदी सी। कहिंदे इह कथा मैं कल्ला नहीं सी लिख सकदा, मैनूं दशमेश पिता ने आवाज मार के आख्या, ओ कवि संतोख सिंह दुनिया ते जो मर्जी हो जाए बैठ अंदर चापड़ा ला के, तू लिखी मैं बोला। कहते दशमेश पिता हाथ में तिखी तलवार लेके दरवाजे ते खड़े सी, मैनू ना चीज नू मूर्ख नू की पता है सतगुरां ने की कुछ कीता है। कहते बाजा वाले सतगुर बोलते गए, मैं बिजली दी रफ्तार वांग इतिहास लिखदा गया, खो सतनाम ये जिक्र कवि जी आप कर रहे, ते समाप्ति वेले भी करनगे, इस वक्त वो लिखदे हुए रो रहे ने, नेत्र भरे हुए ने। कहते इस मूर्ख तो सतगुरां ने एडी वड्डी सेवा लई मैं कुछ सोचिया ही नहीं सी, क्योंकि गुरमुखो जी दी कथा सुन रहे हो, जिन लिखी है
जी ओदे बारे चंगी नॉलेज होवे ते कथा दा आनंद बहुत बणो लिखी की दे लिख की दे बारे दे ओदे बारे अज दस्या जा रहे है कहंदे ओ इन्नी निम्रता दे विच कहंदे सुनन वाली संगत जी मैनु मूर्ख नु आसीस बख्शियो आसीस ए मैं लिखा इन्ने प्रेम दे नाल जे वैराग दी कथा लिखा ते तुहाडी अखां नेत्र भरे होण जे मैं सतगुरां दे प्यार दी कथा सुनावा ते तुसी हस हस हैरान हो जाओ कहते ऐसी आसीस ऐसी कृपा इस गरीब ते कर दे ओ जिनकी कृपा कटाश ते हालत परत सुख पाए मेनू उम्मीद है आस है जिन्ना दी कटाक्ष टेढ़ी नजर दे नाल भव सागर तो वड्डे वड्डे पापी तर गए ते कथा नु सुनन ते सुनाउण वाले क्यों नहीं डरन गए मेनू उम्मीद है जो एह कथा सुने अरगावे दुख पाप ते हे नेट ना आवे इस कथा नु जो सुने जो गाए दुख अते पाप कहदे ओदे नेड़े नहीं आ सकदे सुते जागदे आ भी ओ सिख ते कदे जब दूतां दा पहरा नहीं पएगा ऐसी कथा दी महिमा कवि जी आप कर रहे ने ये आप क्यों करदे ने ਇਹ ਕਥਾ ਕਵੀ ਦੇ ਜੀਵਨ ਦੀ ਨਹੀਂ ਇਹ ਕਥਾ ਉਸ ਪਰਮਾਤਮਾ ਦੀ ਕਿਉਂ ਕਿਹਾ ਜਾਂਦਾ ਹਰ ਕੀਆ ਕਥਾ ਕਹਾਣੀਆਂ ਗੁਰਮੀਤ ਸੁਣਾਈਆਂ ਇੱਥੇ ਗੁਰਮੀਤ ਗੁਰੂ ਦਾ ਮਿੱਤਰ ਕੌਣ ਹੈ ਜੀ ਕਵੀ ਭਾਈ ਸੰਤੋਖ ਸਿੰਘ ਵਰਗੇ ਗੁਰਮੁਖ ਜਿਨ੍ਹਾਂ ਨੇ ਇਹ ਕਥਾ ਲਿਖੀ ਤੇ ਅੱਜ ਸਾਡੇ ਭਾਗਾਂ ਚ ਅਸੀਂ ਤਾਂ ਸੁਣ ਰਹੇ ਹਾਂ ਕਿਤੇ ਇਹੋ ਜਿਹੇ ਮਿੱਤਰ ਰੱਬ ਦੀਆਂ ਰੰਗ ਰਲੀਆਂ ਕਥਾ ਸੁਣਾਉਂਦੇ ਨੇ ਕਥਾ ਲਿਖਦੇ ਤੇ ਬੜੇ ਪਿਆਰ ਦੇ ਵਿੱਚੋਂ ਬੇਨਤੀਆਂ ਕਰ ਰਹੇ ਨੇ ਕਿਉਂਕਿ ਅੱਜ ਦਾ ਦਿਨ ਬੇਨਤੀਆਂ ਦਾ ਹੈ ਅਨੰਦਪੁਰ ਸਾਹਿਬ ਦੀ ਕਥਾ ਆਰੰਭ ਕਰਨ ਤੋਂ ਪਹਿਲਾਂ ਕਵੀ ਜੀ ਕਹਿੰਦੇ ਮੇਰਾ ਦਿਲ ਧੜਕਦਾ ਹੈ ਉੱਥੇ ਕੀ ਕੁਝ ਹੋਇਆ ਤੇ ਇਸ ਕਰਕੇ ਮੈਂ ਸਤਿਗੁਰਾਂ ਦੇ ਗੁਣ ਗਾ ਲਵਾਂ ਅਸੀਸ ਮੰਗਣਾ ਸੰਗਤ ਤੋਂ ਤਾਂ ਜੋ ਇਹ ਕਾਰਜ ਨੇਪਰੇ ਚੜ ਜਾਵੇ ਸੋ ਕਿਉਂ ਮਨੋ ਵਿਸਾਰੀਐ ਇਸ ਕਥਾ ਨੂੰ ਸੁਣਨ ਦੇ ਨਾਲ ਕਹਿੰਦੇ ਗੁਰੂ ਨਾਲ ਪ੍ਰੇਮ ਜਾਗਣਾ ਹੈ ਸਿੱਖ ਦਾ ਜੀਵਨ ਪ੍ਰਪੱਕ ਹੋਏਗਾ ਉਹ ਗਿਆਨ ਦਾ ਸੇਵਕ ਹੋਏਗਾ ਗਿਆਨ ਦਾ ਕਿਉਂਕਿ ਗਿਆਨ ਸੋਝੀ ਹੈ ਗਿਆਨ ਪਰਮਾਤਮਾ ਹੈ ਗੁਰੂ ਤੋਂ ਬਗੈਰ ਗਿਆਨ ਨਹੀਂ ਹੁੰਦਾ ਜੇ ਗਿਆਨ ਪੱਲੇ ਨਾ ਹੋਵੇ ਤੇ ਬੰਦੇ ਦੀ ਜ਼ਿੰਦਗੀ ਚ ਘੁੱਪ ਹਨੇਰਾ ਜਿੰਨਾ ਮਰਜ਼ੀ ਸਿਆਣਾ ਹੈ ਕਵੀ ਜੀ ਕਹਿੰਦੇ ਕਿ ਗਿਆਨ ਇਹ ਸ਼ਰਧਾ ਇਹ ਭਾਵਨਾ ਇਸ ਕਥਾ ਚ ਮਿਲਦੀ ਹੈ ਸਤਿਗੁਰ ਸਿੱਖਣ ਕੇ ਉਚਿਤ ਸਤਿਗੁਰ ਕਥਾ ਵਿਚਿਤਰ ਗੁਰਾਂ ਦੀ ਕਥਾ ਅਚਰਜਮਈ ਹੈ ਵਿਚਿਤਰ ਹੈ ਹੈਰਾਨੀਜਨਕ ਹੈ ਪਰ ਕਹਿੰਦੇ ਜਿੱਥੇ ਗੁਰੂ ਦੀ ਕਥਾ ਮੈਂ ਲਿਖੀ ਉੱਥੇ ਸਿੱਖਾਂ ਦੀ ਕੋਸ਼ਿਸ਼ ਵੀ ਕਰਾਂਗਾ ਕਥਾ ਲਿਖਣ ਦੀ ਜੋ ਸਤਿਗੁਰਾਂ ਦੇ ਕਾਲ ਵਿੱਚ ਸਿੱਖ ਹੋਏ ਨਾ ਸਮੇਂ ਦੇ ਵਿੱਚ ਜਿਨ੍ਹਾਂ ਜਿਨ੍ਹਾਂ ਨੇ ਵੱਡੀਆਂ ਕੁਰਬਾਨੀਆਂ ਕੀਤੀਆਂ ਗੁਰਾਂ ਦਾ ਸਾਥ ਦਿੱਤਾ ਕਹਿੰਦੇ ਉਹਨਾਂ ਮਰ ਜੀਵੜਿਆਂ ਦੀ ਕਥਾ ਵੀ ਇਹਦੇ ਵਿੱਚ ਲਿਖੀ ਜਾਣੀ ਹੈ ਦੋਸਤ ਮੰਨ ਲਈਏ ਉਹਦੇ ਪ੍ਰਥਾਏ ਮਨ ਦੇ ਵਿੱਚ ਵਹਿਮ ਭਰਮ ਸ਼ੰਕਾ ਪਾਪ ਖਤਮ ਹੋ ਜਾਂਦਾ ਜਦੋਂ ਮਿੱਤਰ ਮੰਨ ਲਈਏ ਭਰੋਸਾ ਹੁੰਦਾ ਨਾ ਕਹਿੰਦੇ ਐ ਮੇਰੇ ਮਿੱਤਰੋ ਸਤਸੰਗ ਦੇ ਰੂਪ ਵਿੱਚ ਬਹਿ ਕੇ ਸੁਣਿਓ ਸੁਣ ਕੇ ਦੱਸਿਓ ਆਨੰਦ ਕਿੰਨਾ ਬਣਿਆ ਕਿ ਨਹੀਂ ਬਣਿਆ ਸਤਨਾਮ ਜਦੋਂ ਮਨ ਵਿੱਚ ਵੈਰ ਭਾਵ ਈਰਖਾ ਮੁੱਕ ਗਈ ਕਹਿੰਦੇ ਫਿਰ ਤੁਹਾਡਾ ਆਨੰਦ ਗੁਰੂ ਦੇ ਨੇੜੇ ਲੈ ਜਾਏਗਾ ਉਸ ਗੁਰੂ ਨੇ ਤੁਹਾਨੂੰ ਤਾਰ ਦੇਣਾ ਏ ਰਸ ਬੀਰ ਭਰੇ ਜੁਲ ਧੀਰ ਕਰੇ ਬਹੁ ਧੀਰ ਭਰੇ ਭਾਵ ਬੰਧਨ ਕੇ ਮੇਰੇ ਦਸ਼ਮੇਸ਼ ਪਿਤਾ ਤੇ ਐਸੇ ਨੇ ਰਸ ਬੀਰ ਭਰੇ ਕਦੇ ਉਹ ਸੂਰ ਬੀਰ ਨੇ ਉਹਨਾਂ ਦੇ ਹੱਥ ਵਿੱਚ ਤਲਵਾਰ ਹੈ ਤੇ ਕਦੇ ਉਹ ਗਰੀਬ ਬਣ ਜਾਂਦੇ ਪੰਜਾਂ ਪਿਆਰਿਆਂ ਦੇ ਹੱਥ ਜੋੜ ਕੇ ਕਹਿੰਦੇ ਮੇਰੇ ਵਰਗਾ ਤੇ ਮੰਗਤਾ ਹੀ ਕੋਈ ਨੀ ਮੈਨੂੰ ਦਾਨ ਦੇ ਦਿਓ ਅੰਮ੍ਰਿਤ ਦਾ ਮੈਂ ਤੁਹਾਡੇ ਤੋਂ ਸਰਬੰਸ ਵਾਰ ਦਿਆਂ ਤਾਂ ਮੈਨੂੰ ਅੰਮ੍ਰਿਤ ਦੀ ਦਾਤ ਬਖਸ਼ ਦਿਓ ਕਹਿੰਦੇ ਕਦੇ ਉਹ ਬਹੁਤ ਵੱਡੇ ਬਾਦਸ਼ਾਹ ਬਣ ਜਾਂਦੇ ਨੇ ਜਿਨ੍ਹਾਂ ਕੋਲ ਕੀਮਤੀ ਘੋੜੇ ਕੀਮਤੀ ਜੋੜੇ ਕੀਮਤੀ ਕਲਗੀਆਂ ਕੀਮਤੀ ਕੋੜੇ ਜਿਨ੍ਹਾਂ ਵਰਗੇ ਖਜ਼ਾਨੇ ਕਿਸੇ ਕੋਲ ਨਹੀਂ ਸੁਖ ਮੋਲ ਭਲੇ ਸਕੂਨ ਮਿਲੇ
अनुकूल टले अवितन जन के दशमेश पिता तेरा स्वभाव फुला जैसा है जिमे फुल कंडिया विच रह के भी खिड़े नेगा तू अनंत को छड के सरवंस वार के भी माछी वाड़े दे जंगलां विच अत दी सर्दी विच बह के भी पुत्रां ते माता नु शहीद करा के भी फुलां दे वांग ही बहकदा रहा आखो सतनाम ते तुसी एडे प्यार वाले कोई गलती गुनाह करके तेरे अगे हाथ जोड़ खिमा मंग ले ओ तुसी उह अपना बनाउण विच देर नहीं लाउंदे कोई तुहाडे ते चढ़ के आ जाए कोई जुल्म ढावे तुहाडी निंदिया करे एक बार तैनू कह दे कलगी वालिया मैं तेरा तू मेरा तुसी बख्श लैंदे हो सिख पाठ हिले दुख दुख तले सरकार चले सो आनंदन को तेरे वर्गा कार दे सजग ते करके कोई नहीं गया साईया तेरे वर्गी मिठी बाणी ना किसे दी है ना हो सकती ये सचमुच ऐसा ही है पौण वाले इतिहास विच कवि जी ने ज्यों ज्यों जिक्र करना ना दुनिया ते लखा गुरुआं पीरां दी गल सुणियो पर दशमेश पिता वर्गा कोई हरमन प्यारा नहीं बैठा जिन्ना वर्गे मिठे बोल ते जिन्ना वर्गा निघा सुभाअ दुनिया ते किसे रहबर दा नहीं होया कवि जी कहिंदे इस करके मैं उन्हां दे चरणां विच वंदना करदा उन्हां दे गुण गाउंदा हां आत मित्र पवित्र विचित्र तेग बहादुर नंदन के ऐ गुरु तेग बहादुर साहिब जी दे सपुत्र मित्रां दे तुसी पक्के मित्र हो अपने मित्रां लई जिंद जान वार दियो प्यारियां लई जे तुहाडे नाल किसे ने गदारी कीती ते तुसी कृपान बन के मिल गए तलवार बन के मिले उहनूं जे औरंगजेब बादशाह दुष्ट पापी का पुत्र भी चल के आया ना बहादुर शाह मर्द ने उन्हों भी गल लाया ते उन्हों भी हिंदुस्तान का राजभाग लेके दिता कि अपने पुत्र बाबा अजीत सिंह नूं भी सी दे सकदे दे सकदे जिन्हां ने दुष्ट दे वैरी दे पुत्र नूं राज दिता कहिंदे तेरे वर्गा ते प्यारा ही कोई नहीं तुसीं सब कीतियां नूं भुला दिंदे हो विसार दिंदे हो असल मित्र असल प्यारा हुंदा ही उह है जो तुहाडियां गलतियां नूं इग्नोर ना करे इग्नोर करन वाला ते दुश्मन है जो तुहाडियां होईयां गलतियां नूं विसार के भुला के गल ला ले मित्र दी परिभाषा हुंदी उहदे कोले आखो सतनाम ओह जिहदा यार गुरु गोबिंद सिंह बादशाह होया जिहदा मित्र दशमेश पिता वर्गा होया कोई उहनूं जग दे मित्रां दी लोड़ नहीं कवि कहिंदे ऐ दाता कितें मेरा भी मित्र बन जा मैनूं भी प्यार बख्श दे हित दाजित की नित दावत की हित दाजित की सुन अंत जरी तेनू प्रेम करन वाले ते कदे विपदा नहीं आउंदी तेनू प्यार करन वाले दा चित कदे उदास नहीं हुंदा तू उदास होना अपने प्यारे नूं सिखाया ही नहीं सारी जिंदगी नहीं सिखाया अत दुखां भीड़ां विचों लंघ के तू हसदा रहिया हसाउंदा भी ने आखो सतनाम तेरे इस चेहरे नूं भी मेरी सलाम है समय दे बादशाह नूं तुसी तलवार नाल मार सकदे सी पर तुसी शब्दां दे बाण नाल नहीं मारदा शब्दां दे बाण नाल जो दुनिया विच मां किसे ने कीता मां कोई कर सकदा ए शरदा गुर की सदा गुर की ਹਰਤਾ ਜੁਨੀ ਸੁਖ ਪੁੰਜ ਜਰੀ ਤੇ ਤੇਰੇ ਦਰ ਤੇ ਆਉਣ ਵਾਲੇ ਦਾ ਦੁੱਖ ਕੋਈ ਨਹੀਂ ਰਹਿੰਦਾ ਉਹਦੀ ਭੁੱਖ ਕੋਈ ਨਹੀਂ ਰਹਿੰਦੀ ਜਿਹਨੂੰ ਤੂੰ ਮਿਲ ਗਿਆ ਉਹਦੀਆਂ ਭੁੱਖਾਂ ਦੂਰ ਹੋ ਗਈਆਂ ਭੁੱਖਾਂ ਹੀ ਮਿਟ ਗਈਆਂ ਉਹਦੀਆਂ ਸਾਈਆਂ ਜਿਹਨੂੰ ਤੂੰ ਆਪਣਾ ਬਣਾ ਲਿਆ ਕੋਈ ਉਹਦੇ ਤੇ ਕਦੇ ਕਲੇਸ਼ ਨਹੀਂ ਪੈਂਦੇ ਵਿਕਾਰ ਨਹੀਂ ਪੈਂਦੇ ਜਿਹਨੂੰ ਤੂੰ ਆਪਣਾ ਬਣਾਇਆ ਉਹਨੂੰ ਆਪਣਾ ਬਣਾ ਕੇ ਆਪਣੇ ਕੋਲ ਰੱਖ ਲਿਆ ਐਸਾ ਕੋਲ ਰੱਖਿਆ ਕਹਿੰਦੇ ਤੂੰ ਕਦੇ ਮਾੜਾ ਵਕਤ ਆਪਣੇ ਪਿਆਰੇ ਤੇ ਆ ਨਹੀਂ ਜਾਂਦਾ ਉਹ ਕਿਹੜਾ ਸਮਾਂ ਜਦੋਂ ਸਭਾ ਪਿਆ ਦਸ਼ਮੇਸ਼ ਪਿਤਾ ਸਰੀਰ ਛੱਡ ਕੇ ਨਾ ਤੇ ਗੁਰਮੁਖੋ ਪੂਨੇ ਸਤਾਰੇ ਦੀ ਜੇਲ੍ਹ ਵਿੱਚ ਦੋ ਰਾਜਿਆਂ ਨੂੰ ਕੈਦ ਕੀਤਾ ਗਿਆ ਉਹ ਨਿਤ ਸਤਿਗੁਰਾਂ ਨੂੰ ਯਾਦ ਕਰਦੇ ਨੇ ਮੇਰੇ ਬਾਜਾਂ ਵਾਲੇ ਸਤਿਗੁਰ ਜੀ 33 ਸਾਲ ਬਾਅਦ ਸਰੀਰ ਛੱਡਣ ਤੋਂ ਛੱਤ ਪਾੜ ਘੋੜੇ ਤੇ ਉਹਨਾਂ ਸਿੱਖਾਂ ਨੂੰ ਲੈ ਨਿਕਲੇ ਆਖੋ ਸਤਨਾਮ ਲੈ ਕੇ ਬਾਹਰ ਬਾਲਾ ਦਾ ਉਸ ਬੜਾ 33 ਸਾਲ ਬਾਅਦ ਨਾਦੇੜ ਦੀ ਧਰਤੀ ਤੋਂ ਕਹਿੰਦੇ ਮੈਂ ਤੇਰੇ ਕਿਹੜੇ ਕਿਹੜੇ ਗੁਣ ਗਾਉਂਦਾ ਤੂੰ ਮੈਨੂੰ ਹਰ ਪਾਸੇ ਪੂਰੇ ਦਾ ਪੂਰਾ ਨਜ਼ਰ ਆਉਣਾ ਏ ਸਭ ਸਾਰ ਨਥਾ ਪ੍ਰਿਤ ਆਰਜ ਥਾ ਇਹ ਚਾਰ ਕਥਾ ਹਜਰਾਨ ਜਰੀ ਤੇਰੀ ਇਸ ਪਿਆਰ ਦੀ ਕਥਾ ਨੂੰ ਸੁਣਨ ਵਾਲੀ ਦੀਆਂ ਉਮਰਾਂ ਵੱਧ ਜਾਣੀਆਂ ਉਮਰਾਂ ਹੀ ਵੱਧ ਜਾਣੀਆਂ
ਕਿਹੜੀ ਉਮਰ ਦੀ ਗੱਲ ਕਰਦੇ ਜੋ ਜੀਵਨ ਦਾ ਹਰ ਪਲ ਹੈ ਅੱਜ ਸਾਡੇ ਹਰ ਪਲ ਏਦਾਂ ਹੀ ਦੁਨੀਆਂ ਚ ਘੁੰਮਦੇ ਫਿਰਦੇ ਪਦਾਰਥਾਂ ਦੀ ਦੌੜ ਪਿੱਛੇ ਭੱਜੇ ਫਿਰਦੇ ਆ ਜਦੋਂ ਗੁਰੂ ਦੀ ਕਥਾ ਨਾਲ ਸਤਿਗੁਰ ਦੇ ਸ਼ਬਦ ਨਾਲ ਪ੍ਰੇਮ ਬਣਦੇ ਨਾ ਫਿਰ ਇੱਕ ਇੱਕ ਪਲ ਗੁਰੂ ਦੇ ਪਿਆਰ ਵਿੱਚ ਗੁਜ਼ਰਦਾ ਏ ਉਮਰ ਕੋਹਾ ਵਿੱਚ ਲੇਖੇ ਦੇ ਜੋ ਯਾਦ ਸਾਈ ਵਿੱਚ ਗੁਜ਼ਰੇ ਪੈਂਦੀ ਗੁਜ਼ਰੇ ਕਵੀ ਜੀ ਕਹਿੰਦੇ ਉਹ ਉਮਰ ਲੇਖੇ ਵਿੱਚ ਐਸਾਈਆਂ ਜੋ ਤੇਰੀ ਯਾਦ ਵਿੱਚ ਗੁਜ਼ਰਦੀ ਹੈ ਤੇ ਤੇਰੀ ਇਸ ਪਿਆਰ ਦੀ ਕਥਾ ਨੂੰ ਸੁਣਨ ਵਾਲੇ ਕਦੇ ਮਨਮੁਖ ਨਹੀਂ ਬਣ ਸਕਦੇ ਕਦੇ ਨਾਸਤਕ ਹੋ ਨਹੀਂ ਸਕਦੇ ਗੁਣ ਪਿੰਡ ਗੋਬਿੰਦ ਮਗਿੰਦ ਮੁਕੰਦ ਅਨੰਦ ਬਿਨੰਦ ਜਰਾਉ ਜਰੀ ਐ ਮੁਕਤੀ ਦਾਤਾ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਕਿਰਪਾ ਕਰਦੇ ਹੋ ਮੈਨੂੰ ਵਿਕਾਰਾਂ ਤੋਂ ਮੁਕਤੀ ਦੇ ਦਿਓ ਤੇ ਸੰਸਾਰ ਦੇ ਧੰਦੇ ਧਾਰਾਂ ਤੋਂ ਮੁਕਤੀ ਦੇ ਦਿਓ ਇਹ ਮੋਹ ਮਾਇਆ ਦਾ ਜਾਲ ਮੇਰੇ ਹਿਰਦੇ ਵਿੱਚੋਂ ਕੱਟ ਦਿਓ ਚੌਪਈ ਸੁਮਤਵੰਤ ਪ੍ਰੇਮੀ ਸਤ ਸੰਗਤ ਆਪਣੇ ਚਰਨਾਂ ਦੀ ਧੂੜ ਦੇ ਦਿਓ ਕਿੰਨੇ ਪਿਆਰ ਦੀ ਬੇਨਤੀ ਆ ਇੰਨਾ ਨੀਵਾ ਹੋਣਾ ਕਿਸੇ ਕਵੀ ਦੇ ਵਸ ਦਾ ਕੰਮ ਨਹੀਂ ਇੱਥੇ ਅੱਜ ਦੇ ਸਮੇਂ ਕੋਈ ਗੀਤ ਲਿਖਦਾ ਹੋਵੇ ਨਾ ਗੀਤ ਲਿਖ ਕੇ ਵੀ ਨਾ ਹੀ ਲਿਖੀ ਜਾਂਦਾ ਆਪਣਾ ਮੇਰੇ ਵਰਗਾ ਕੋਈ ਕਿਸੇ ਨੇ ਸੰਗੀਤ ਲਿਖਿਆ ਹੋਵੇ ਕਿਸੇ ਨੇ ਕਹਾਣੀ ਲਿਖੀ ਹੋਵੇ ਉਹ ਆਪਣੀ ਹਉਮੈ ਚ ਹੀ ਮਰ ਜਾਂਦਾ ਜੋ ਆਸੇ ਪਾਸੇ ਵੇਖ ਦੋ ਆਪਣੇ ਨਾਲ ਜੋੜ ਜੋੜ ਲਿਖੀ ਜਾਂਦਾ ਪਰ ਕਵੀ ਸੰਤੋਖ ਸਿੰਘ ਜੀ ਜੱਡਾ ਵੱਡਾ ਗਿਆਨ ਜਿੱਡੀ ਵੱਡੀ ਸੋਚੀ ਕੋਈ ਉਹਨੇ ਨੀਵੇਂ ਬਣਦੇ ਜਾ ਰਹੇ ਉਹਦੀ ਨਿਮਰਤਾ ਦੇ ਵਿੱਚ ਉਹ ਕਹਿੰਦੇ ਸਤ ਸੰਗਤ ਤੋਂ ਮੈਨੂੰ ਅਸੀਸ ਮਿਲ ਜੇ ਕਿਤੇ ਮੈਨੂੰ ਗਿਆਨ ਆ ਜਾਵੇ ਸਭਕੇ ਚਰਨ ਵੰਦਨਾ ਕਰੋ ਮਤ ਥੋੜੀ ਤੇ ਪੁਨ ਪੁਨ ਡਰੋ ਜੇ ਮੈਂ ਮਤ ਥੋੜੀ ਹੋਣ ਕਰਕੇ ਮੇਰੀ ਮਤ ਥੋੜੀ ਮੈਂ ਰਾਮ ਵਿਸਾਰਿਓ ਸਿੱਖੋ ਪਿਆਰੇ ਹੋ ਸਤ ਸੰਗ ਵਿੱਚ ਬਹਿਣ ਵਾਲਿਓ ਮੈਂ ਕਵੀ ਜ਼ਰੂਰ ਬਣ ਗਿਆ ਪਰ ਮੇਰੀ ਮਤ ਥੋੜੀ ਮੈਨੂੰ ਤੁਹਾਡੇ ਤੋਂ ਡਰ ਲੱਗਦਾ ਕਿਤੇ ਮੇਰੇ ਤੋਂ ਲਿਖਦਿਆਂ ਕੋਈ ਗੁਨਾਹ ਨਾ ਹੋ ਜੇ ਸਤਿਗੁਰਾਂ ਦੀ ਤਾਰੀਫ ਲਿਖਦੇ ਲਿਖਦੇ ਮੇਰੇ ਤੋਂ ਗਲਤੀ ਨਾ ਹੋ ਜੇ ਇਸ ਕਰਕੇ ਮੈਂ ਸਾਰੀ ਸੰਗਤ ਤੋਂ ਰਹਿੰਦੀ ਦੁਨੀਆਂ ਤੱਕ ਖਿਮਾ ਦਾ ਚਾਚਾ ਮੇਰੇ ਤੇ ਤਰਸ ਕਰਿਓ ਫੂਲ ਚੁਕੋਏ ਦੁਖਨ ਜਮਾ ਸੁਣਨਾ ਹੈ ਕਰਕੇ ਕੀਜੈ ਚਿਮਾ ਕਿਰਪਾ ਕਰਕੇ ਮੇਰੇ ਬਚਨਾਂ ਤੇ ਕਦੇ ਤਰਕ ਨਾ ਕਰਿਓ ਭੁੱਲ ਚੁੱਕ ਮੇਰੀ ਮਾਫ ਕਰਿਓ ਕਿਤੇ ਸਤਿਗੁਰਾਂ ਦੀ ਮਹਿਮਾ ਲਿਖਦੇ ਲਿਖਦੇ ਤੁਹਾਡੇ ਮਨ ਤੇ ਕੋਈ ਠੇਸ ਨਾ ਲੱਗ ਜਾਵੇ ਜੇ ਮੇਰੇ ਤੋਂ ਕੋਈ ਗੁਨਾਹ ਹੋਇਆ ਲਿਖਦਿਆਂ ਗੁਰੂ ਦੀ ਕਥਾ ਕੋਈ ਗਲਤੀ ਹੋ ਗਈ ਮੈਨੂੰ ਆਪਣੇ ਘਰ ਦਾ ਚੌਕੀਦਾਰ ਸਮਝ ਕੇ ਮਾਫ ਕਰ ਦੇ ਕਵੀ ਸੰਤੋਖ ਸਿੰਘ ਦੀ ਇਸ ਮਹਿਮਾ ਨੇ ਮੇਰੇ ਦਸ਼ਮੇਸ਼ ਪਿਤਾ ਨੇ ਬੜੇ ਪਿਆਰ ਵਿੱਚ ਲਿਖਿਆ ਹੋਇਆ ਹੈ ਕਿਉਂਕਿ ਸਤਿਗੁਰਾਂ ਨੇ ਸਾਰੀ ਕਥਾ ਆਪ ਹੀ ਤੇ ਲਿਖਾਈ ਹੋਈ ਹੈ ਪਰ ਉਹ ਫਿਰ ਵੀ ਇੰਨੀ ਮਤ ਹੋਣ ਕਰਕੇ ਕਹਿੰਦਾ ਮੇਰੇ ਕੋਲ ਮਤ ਕੋਈ ਮੇਰੇ ਕੋਲ ਸੋਚੀ ਕੋਈ ਨੀ ਤੇ ਆਪਾਂ ਦੁਨੀਆਦਾਰ ਬੰਦੇ ਆਪਾਂ ਨੂੰ ਕੋਈ ਕਹਿ ਦੇ ਤੈਨੂੰ ਅਕਲ ਨਹੀਂ ਹੁੰਦਾ ਵੀ ਸੱਚ ਹੈ ਪਰ ਨੱਕ ਤੇ ਮੱਖੀ ਬਹਿਣ ਨਹੀਂ ਦਈਦੀ ਵੀ ਮੈਨੂੰ ਕਿੱਦਾਂ ਕੋਈ ਕਹਿ ਦੋ ਅਕਲ ਘੱਟ ਹੈ ਇਹ ਗੱਲ ਉਹ ਬੰਦਾ ਮੰਨਦਾ ਜਿਹਦੇ ਕੋਲ ਨਿਮਰਤਾ ਹੋਵੇ ਜਿਹਦੇ ਕੋਲ ਪ੍ਰੇਮ ਹੋਵੇ ਰੱਤੀ ਮਾਤਰ ਮਾਣ ਨਾ ਹੋਵੇ ਸਭ ਕੁਝ ਹੁੰਦਿਆਂ ਹੋਇਆਂ ਵੀ ਕਹਿਣਾ ਮਾਣ ਹੁੰਦੇ ਹੋਏ ਨਿਮਾਣਾ ਤਾਣ ਹੁੰਦੇ ਹੋਏ ਨਿਤਾਣਾ ਜ਼ੋਰ ਹੁੰਦਿਆਂ ਕਮਜ਼ੋਰ ਬਣਨਾ ਤੇ ਗਿਆਨ ਹੁੰਦਿਆਂ ਅਣਜਾਣ ਬਣ ਜਾਣਾ ਇਹ ਵੱਡਿਆਂ ਦੇ ਹਿੱਸੇ ਆਉਂਦੇ ਕਹਿੰਦੇ ਸੰਪੂਰਨ ਸਿੱਖ ਨੇ ਕਵੀ ਭਾਈ ਸੰਤੋਖ ਸਿੰਘ ਜੀ ਜਿਹੜੇ ਗੁਰਮਤਿ ਦੇ ਧਾਰਨੀ ਸੀ ਅੰਮ੍ਰਿਤ ਵੇਲੇ ਜਾਗਦੇ ਸਨ ਇਸ ਇਤ ਬਿਨੈ ਕਰੋ ਕਰ ਜੋਰ ਸਭ ਸ੍ਰੋਤਨ ਕੇ ਚਰਨ ਜੋਰ ਕਹਿੰਦੇ ਮੈਂ ਇਸ ਕਰਕੇ ਇਸ ਕਥਾ ਦੇ ਵਿੱਚ ਬਾਰ ਬਾਰ ਮਾਫ਼ੀ ਮੰਗਦਾ ਕਿਉਂਕਿ ਕਵੀ ਭਾਈ ਸੰਤੋਖ ਸਿੰਘ ਜੀ ਤੋਂ ਬਾਅਦ ਜਿਹੜੀ ਇਹ ਕਥਾ ਸੀ ਨਾ ਇਹ ਇਤਿਹਾਸ ਦੀ ਪੋਥੀ ਜਦੋਂ ਅੰਮ੍ਰਿਤਸਰ ਪ੍ਰੈਸ ਵਿੱਚ ਲੈ ਕੇ ਗਏ ਉਸ ਸਮੇਂ ਦੇ ਵਿੱਚ ਪੰਡਿਤ ਲੋਕਾਂ ਦਾ ਬੜਾ ਰਾਜ ਸੀ ਬੋਲਬਾਲਾ ਸੀ ਤੇ ਪੰਡਤਾਂ ਨੇ ਸੋਚਿਆ ਵੀ ਗੁਰੂ ਨਾਨਕ ਸਾਹਿਬ ਦਾ ਉਪਦੇਸ਼ ਸੱਚਾ ਪੱਕਾ ਤੇ ਖਰਾ ਉਹਦੇ ਚ ਬੇੜਾ ਮਾਰ ਜੇ ਮਰਦ ਨੇ ਕਿਸੇ ਵਿੱਚ ਵੀ ਔਗਣ ਵੇਖਿਆ ਸਿੱਖ ਵਿੱਚ ਵੇਖਿਆ ਤੇ ਸਿੱਖ ਨੂੰ ਡਾਂਟਦਾ
ਜੇ ਸਤਿਗੁਰਾਂ ਨੇ ਕਿਸੇ ਪੰਡਤ ਵਿੱਚ ਔਗਣ ਵੇਖੇ ਤੇ ਪੰਡਤ ਨੂੰ ਝਿੜਕ ਦਿੱਤਾ ਏ ਆਸਾ ਜੀ ਕੀ ਵਾਰ ਪੜ ਕੇ ਵੇਖੋ ਮਰਦ ਕਹਿੰਦੇ ਕਿਹੜਾ ਜਿਹੜੇ ਉਭਾਈ ਫਿਰਦਾ ਗੱਲ ਚ ਜਿਹੜਾ ਇੱਥੇ ਹੀ ਸੜ ਜਾਂਦਾ ਇੱਥੇ ਮਟਦਾ ਲੈ ਇਹੋ ਜਦ ਨੇ ਉਹ ਕਿਤੇ ਸਾਨੂੰ ਵੀ ਪਾ ਦਿਓ ਨਾ ਇਹ ਟੁੱਟੇ ਨਾ ਮਰ ਲੱਗੇ ਨਾ ਇਹੋ ਜਲੇ ਨਾ ਜਾਏ ਇਹੋ ਜਦ ਨੇ ਉਹ ਪਾਓ ਸਾ ਕਵੀ ਜੀ ਕਹਿੰਦੇ ਇਹ ਕਥਾ ਚ ਮਾਫੀ ਤਾਂ ਮੰਗਦੇ ਨੇ ਜਦੋਂ ਉਹ ਪ੍ਰੈਸ ਤੇ ਜਾ ਕੇ ਖਰੜਾ ਦੇ ਕੇ ਆਏ ਕਿਸੇ ਨੇ ਸਤਿਕਾਰ ਨਾ ਕੀਤਾ ਇੱਜ਼ਤ ਨਾ ਕੀਤੀ ਕਿਉਂ ਉਹਨਾਂ ਸਮਿਆਂ ਵਿੱਚ ਪ੍ਰੈਸਾਂ ਦੇ ਵਿੱਚ ਬੈਠੇ ਸਨ ਪੰਡਤ ਲੋਕ ਅੱਜ ਵੀ ਬੈਠੇ ਇੱਕ ਓਅੰਕਾਰ ਦੀ ਅਸਲ ਸ਼ੇਪ ਕੀ ਹੈ ਪੁਰਾਤਨ ਸਰੂਪ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੇ ਵੇਖੋ ਤੇ ਅੱਜ 565 ਤਰੀਕਿਆਂ ਦਾ ਇੱਕ ਓਅੰਕਾਰ ਬਣਾਇਆ ਗਿਆ 565 ਕਾਹਦੇ ਲਈ ਨਾ ਸਿੱਖਾਂ ਨੂੰ ਪਤਾ ਲੱਗੇ ਨਾ ਸਿੱਖਾਂ ਦੇ ਬੱਚਿਆਂ ਨੂੰ ਪਤਾ ਲੱਗੇ ਆ ਪਿੱਛੇ ਜੇ ਤੁਸੀਂ ਪਟਨਾ ਸਾਹਿਬ ਵਿਖੇ 500 ਸਾਲਾਂ ਬਣਾਇਆ ਹੈ ਸਟੇਜ ਵੇਖੀ ਸੀ ਪਿੱਛੇ ਕੀ ਲਿਖਿਆ ਸੀ 500 ਸਾਲਾਂ ਵੀ ਓਮ ਦੀ ਸ਼ੇਪ ਵਿੱਚ ਸੀ ਆਖੋ ਸਤਨਾਮ ਓਮ ਦੀ ਸ਼ੇਪ ਵਿੱਚ ਹੌਲੀ ਹੌਲੀ ਆਪੀ ਸ਼ਿਵ ਸ਼ੰਕਰ ਕਰਨ ਲੱਗ ਜਾਣਗੇ ਆਪੀ ਕਹਿਣ ਲੱਗ ਜਾਣਗੇ ਜੀ ਇੱਕ ਓਅੰਕਾਰ ਤੇ ਓਮ ਦਾ ਵਿਗੜਿਆ ਰੂਪ ਹੈ ਐਸਾ ਨਹੀਂ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਬਾਣੀ ਪੜ੍ਹ ਕੇ ਵੇਖੋ ਇੱਕ ਓਅੰਕਾਰ ਕੀ ਹੈ ਤੇ ਓਮ ਕੀ ਹੈ ਓਮ ਵਿੱਚ ਤਿੰਨ ਬੋਲੀਆਂ ਨੇ ਇੱਕ ਓਅੰਕਾਰ ਤੇ ਸਾਰਾ ਵਿਸ਼ਵ ਹੈ ਇੱਕ ਓਅੰਕਾਰ ਤੇ ਇੱਕ ਹੈ ਪਰਮਾਤਮਾ ਦਾ ਰੂਪ ਹੈ ਤੇ ਰੂਪ ਹੀ ਸਰਵ ਵਿਆਪਕ ਹੈ ਪਰ ਕਿਸੇ ਧਰਮ ਦੀ ਤੁਹੀਨ ਨਹੀਂ ਜਦੋਂ ਕਵੀ ਜੀ ਛੱਡ ਕੇ ਆ ਗਏ ਨਾ ਇਤਿਹਾਸ ਪੰਡਤਾਂ ਦੇ ਹੱਥ ਲੱਗ ਗਿਆ ਅੱਜ ਇਸ ਚੀਜ਼ ਨੂੰ ਲੈ ਕੇ ਲੋਕੀ ਰੌਲਾ ਪਾਉਂਦੇ ਨੇ ਕਿ ਫਲਾਣੇ ਥਾਂ ਤੇ ਮਰਦ ਨੇ ਵੱਖਰੇ ਵੱਢਦੇ ਇਹ ਕੌਣ ਕਰਦਾ ਸੀ ਸਿੱਖ ਕਰਦੇ ਸੀ ਇਹ ਕੰਮ ਨਦੇੜ ਦੀ ਧਰਤੀ ਤੇ ਅੱਜ ਵੀ ਇਹੀ ਕੁਝ ਕੀਤਾ ਜਾਂਦਾ ਹੈ ਉਹ ਲੋਕ ਕਿਉਂ ਕਰਦੇ ਨੇ ਕਵੀ ਜੀ ਵਾਰ ਵਾਰ ਮਾਫੀਆਂ ਮੰਗਦੇ ਨੇ ਕਹਿੰਦੇ ਮੈਨੂੰ ਪਤਾ ਹੈ ਸਮੇਂ ਦੀਆਂ ਸਰਕਾਰਾਂ ਨੇ ਸੱਚਾ ਤੇ ਖਰਾ ਇਤਿਹਾਸ ਮੈਨੂੰ ਲਿਖਣ ਦੀ ਦੇਣਾ ਕੋ ਸਤਨਾਮ ਲਿਖ ਵੀ ਦਿੱਤਾ ਤੇ ਜਦੋਂ ਗੁਰੂ ਅਰਜਨ ਦੇ ਪਾਤਸ਼ਾਹ ਦੀ ਤੱਤੀਆਂ ਤਵੀਆਂ ਤੇ ਬੈਠਣ ਲੱਗੇ ਸੀ ਸਮੇਂ ਵੀ ਤੇ ਬਾਦਸ਼ਾਹ ਨੇ ਰੌਲਾ ਪਾਇਆ ਸੀ ਮਹਾਰਾਜ ਤੁਸੀਂ ਮੁਹੰਮਦ ਸਾਹਿਬ ਦੀ ਤਾਰੀਫ਼ ਕਿਉਂ ਨਹੀਂ ਲਿਖਦੇ ਸਾਡੀ ਸਰਕਾਰ ਦਾ ਸੰਮਤ ਕਿਉਂ ਨਹੀਂ ਲਿਖਦੇ ਅੱਜ ਦੇ ਸਮੇਂ ਵਿੱਚ ਵੀ ਜੇ ਕੋਈ ਕਿਤਾਬ ਰਿਲੀਜ਼ ਹੁੰਦੀ ਹੈ ਉਹ ਤੇ ਸੰਮਤ ਸਨ ਲਿਖਿਆ ਜਾਂਦਾ ਹੈ ਕਿਹੜੇ ਸਨ ਤੇ ਰਿਲੀਜ਼ ਹੋਈ ਗੌਰਮੈਂਟ ਦੀ ਮੋਹਰ ਵੀ ਕਈ ਥਾਵਾਂ ਤੇ ਲੱਗ ਜਾਂਦੀ ਹੈ ਪਬਲਿਸ਼ਰ ਕੌਣ ਹੈ ਛਾਪੀ ਕਿਹਨੇ ਹੈ ਜਦੋਂ ਕਵੀ ਜੀ ਛੱਡ ਕੇ ਆ ਗਏ ਕਹਿੰਦੇ ਕਈ ਪ੍ਰਸੰਗਾਂ ਦੇ ਵਿੱਚ ਪੰਡਿਤ ਲੋਕਾਂ ਨੇ ਰਲਗੜ ਕੀਤੀ ਮਿਕਸਅਪ ਕੀਤਾ ਵੀ ਕਿਤੇ ਸਿੱਖ ਕੌਮ ਨੂੰ ਕੋਈ ਸਨਾਤਨ ਮਤ ਤੋਂ ਲਾਗੀ ਨਾ ਕਰਦੇ ਸੱਚ ਨਹੀਂ ਸੁਣਿਆ ਜਾਂਦਾ ਹੁੰਦਾ ਲੋਕਾਂ ਪਰ ਅੱਜ ਦੇ ਸਮੇਂ 'ਚ ਬੜੀ ਸਤਿਗੁਰਾਂ ਦੀ ਕਿਰਪਾ ਹੈ ਬੜੇ ਨਿਧੜਕ ਪ੍ਰਚਾਰ ਕੇ ਇਸ ਗੱਲ ਨੂੰ ਕਹਿਣ ਲੱਗੇ ਨੇ ਕਵੀ ਜੀ ਕਹਿੰਦੇ ਮੈਂ ਤਾਂ ਮਾਫੀਆਂ ਮੰਗਦਾ ਕਿਤੇ ਕੋਈ ਸੁਣ ਕੇ ਮੈਨੂੰ ਹੀ ਕਹੀ ਜਾਵੇ ਵੀ ਕਵੀ ਲਿਖ ਗਿਆ ਜਦੋਂ ਕਵੀ ਦਾ ਇਤਿਹਾਸ ਕਿਸੇ ਨੇ ਨਾ ਲਿਖਿਆ ਕਿਸੇ ਨੇ ਛਾਪਿਆ ਨਾ ਉਹ ਛੱਡ ਕੇ ਆ ਗਏ ਛੱਡਣ ਤੋਂ ਬਾਅਦ ਉਹ ਇਸ ਗਮ ਵਿੱਚ ਸਰੀਰ ਛੱਡ ਗਏ ਆਖੋ ਸਤਨਾਮ ਕਿੰਨਾ ਦੁੱਖ ਲੱਗਿਆ ਸਾਰੀ ਜ਼ਿੰਦਗੀ ਦੀ ਕਮਾਈ ਇਕੱਲੇ ਬਹਿ ਕੇ ਲਿਖੀ ਅੰਤ ਵੇਲੇ ਗਦਾਰਾਂ ਨੇ ਗਦਾਰੀ ਕੀਤੀ ਤੇ ਮਿਕਸਅਪ ਕਰਤਾ ਤੇ ਲਿਖ ਗਏ ਸੀ ਕਵੀ ਕਹਿੰਦੇ ਸਿੱਖੋ ਇਸ ਇਤਿਹਾਸ ਵਿੱਚ ਉਹੀ ਕਥਾ ਸੁਣਿਓ ਸੁਣਾਇਓ ਜੋ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਬਾਣੀ ਦੀ ਰੋਸ਼ਨੀ ਵਿੱਚ ਹੋਵੇ ਆਖੋ ਸਤਨਾਮ ਜੋ ਗੁਰਬਾਣੀ ਦੇ ਅਨੁਸਾਰ ਹੋਵੇ ਹੁਣ ਗੁਰਬਾਣੀ ਤੇ ਮਾਸ ਖਾਣ ਵਾਲਿਆਂ ਤੋਂ ਪਰਹੇਜ ਕਰਾਉਂਦੀ ਹੈ ਬੀੜੀ ਸਿਗਰਟ ਤੋਂ ਮਾੜੇ ਕਰਮਾਂ ਤੋਂ ਧੁਰਕੀ ਬਾਣੀ ਰੋਕਦੀ ਹੈ ਜੇ ਕਿਤੇ ਜ਼ਿਕਰ ਵੀ ਆ ਜਾਏ ਕਵੀ ਜੀ ਕਹਿੰਦੇ ਉਹ ਪ੍ਰਸੰਗ ਛੱਡ ਦਿਓ ਤੇ ਦੱਸਿਆ ਕਿਵੇਂ ਤਰੀਕੇ ਨਾਲ ਵੱਡੇ ਮਹਾਂਪੁਰਖ ਸਮਝਾਉਂਦੇ ਹੁੰਦੇ ਸੀ ਕਹਿੰਦੇ ਸਿੱਖੋ ਇੱਕ ਮੱਖੀ 1.25 ਕੁਇੰਟਲ ਦੁੱਧ ਵਿੱਚ ਪੈ ਜੇ ਕੀ ਦੁੱਧ ਡੋਲ ਦੋਗੇ ਨਹੀਂ ਡੋਲੋਗੇ ਝਾਰਨੀ ਲੈ ਕੇ ਮੱਖੀ ਕੱਢ ਕੇ ਸੁੱਟ ਦੋਗੇ ਇਸ ਇਤਿਹਾਸ ਵਿੱਚ ਕਿਸੇ ਦਾ ਮਿਕਸਅਪ ਕੀਤਾ ਕੋਈ ਗਲਤ ਪ੍ਰਸੰਗ ਆ ਜੇ ਇਹਨੂੰ ਅਖੇਪਕ ਕਿਹਾ ਜਾਂਦਾ ਹੈ ਰਿਜੈਕਟੇਸ਼ਨ ਬਿਲਕੁਲ ਗਲਤ ਹੈ ਕਹਿੰਦੇ ਉਹਨੂੰ ਤੁਸੀਂ ਛੱਡ ਦਿਓ ਕੇਵਲ ਗੁਰਬਾਣੀ ਦੇ ਮੁਤਾਬਕ ਹੀ ਇਤਿਹਾਸ ਸੁਣਾਇਆ ਜਾਵੇ ਇਸੇ ਕਰਕੇ ਬੜੀ ਵਾਰ ਇਦਾਂ ਦੇ ਪ੍ਰਸੰਗ ਵੀ ਆ ਜਾਂਦੇ ਨੇ ਜਿਹੜੇ ਗੁਰਮਤ ਦੀ ਰੋਸ਼ਨੀ ਤੋਂ ਬਾਹਰ ਹੁੰਦੇ ਨੇ ਆਪਾਂ ਨੂੰ ਛੱਡਣੇ ਪੈਂਦੇ ਇਹ ਗੱਲਾਂ ਅੱਜ ਕਿਉਂ ਕੀਤੀਆਂ ਜਾ ਰਹੀਆਂ ਕਿਉਂਕਿ ਆਉਣ ਵਾਲੀ ਕਥਾ ਦੇ ਵਿੱਚ ਬੜੀਆਂ ਤਰ੍ਹਾਂ ਦੀਆਂ ਗੱਲਾਂ ਆ ਜਾਂਦੀਆਂ ਬੜੀ ਤਰ੍ਹਾਂ ਦੀ ਲੋਕਾਂ ਨੇ ਜ਼ੋਰ ਲਾਇਆ ਜਿਹੜੇ ਆਪ ਅਫੀਮਾਂ ਖਾਂਦੇ ਸੀ ਉਹਨਾਂ ਨੇ ਗਿਆਨੀ ਗਿਆਨ ਸਿੰਘ ਨੂੰ ਵੀ ਮੜਤਾ ਵਿੱਚ ਹੀ ਕਹਿੰਦੇ ਇਹ ਲਿਖਦਾ ਸੀ ਇਹ ਖਾਂਦਾ ਸੀ ਤੇ ਗੁਰੂ ਸਾਹਿਬ ਖਾਂਦੇ ਸੀ ਉਹਨਾਂ ਤੋਂ ਲਿਖਾਤਾ ਜੇ ਕਵੀ ਭਾਈ ਸੰਤੋਖ ਸਿੰਘ ਸੱਚੇ ਪੱਕੇ ਪਿਆਰੇ ਮਨੁੱਖ ਨੇ ਤੇ ਨਸ਼ਾ ਕਰਨ ਵਾਲਿਆਂ ਨੇ ਮਾਸ ਖਾਣ ਵਾਲਿਆਂ ਨੇ ਉਹਨਾਂ ਪੰਡਿਤ ਲੋਕਾਂ ਨੇ ਕਥਾ ਵਿੱਚ ਐਡ ਕੀਤਾ ਵੀ ਦਸ਼ਮੇਸ਼ ਪਿਤਾ ਜੀ ਨੇ ਬੱਕਰੇ ਵੱਢੇ ਅਨੰਦਪੁਰ ਦੀ ਧਰਤੀ ਤੇ ਆਪ ਛਕੇ ਤੇ ਸਿੱਖਾਂ ਨੂੰ ਛਕਾਏ ਜੇ ਤੈਨੂੰ ਸਵਾਦ ਲੱਗਦਾ
ਕਿਸੇ ਦੇ ਮੋਢੇ ਤੇ ਕਿਉਂ ਮਨਾ ਚਲਾਉਣਾ ਆਖੋ ਸਤਨਾਮ ਜੇ ਮਾੜੇ ਕਰਮ ਨੂੰ ਆਪ ਕਰਨੇ ਨੇ ਕਿਸੇ ਮਹਾਂਪੁਰਖ ਨੂੰ ਵਿੱਚ ਤਾਂ ਨਾ ਲਪੇਟ ਸਾਡੀ ਕੌਮ ਦੇ ਵਿੱਚ ਬਹੁਤਾਤ ਇਹ ਕੁਝ ਹੋ ਰਹੇ ਹੈ ਕਵੀ ਜੀ ਨੇ ਉਹਨਾਂ ਦੇ ਪਾਜ ਖੋਲੇ ਪਰ ਇਸ ਇਤਿਹਾਸ ਦੇ ਵਿੱਚ ਉਹ ਅੱਜ ਕਥਾ ਹਰ ਥਾਂ ਤੇ ਹੋ ਰਹੀ ਹੈ ਗੁਰੂ ਦੇ ਪਿਆਰ ਵਾਲੇ ਸਿੱਖ ਉਹ ਅਖੇਪਕ ਪ੍ਰਸੰਗਾਂ ਨੂੰ ਛੱਡ ਕੇ ਚੱਲਦੇ ਮੱਖੀਆਂ ਨਹੀਂ ਰੱਖਦੇ ਦੁੱਧ ਵਰਤ ਲੈਂਦੇ ਤੇ ਕਵੀ ਜੀ ਇਸੇ ਗੱਲ ਦੀ ਵਾਰ ਵਾਰ ਖਿਮਾ ਆਲੋਚਨਾ ਤੇ ਜਾਂਚਨਾ ਕਰਦੇ ਨੇ ਸਿੱਖੋ ਕਿਤੇ ਇਹ ਨਾ ਸੋਚਿਓ ਵੀ ਗੁਰੂ ਦਾ ਸਿੱਖ ਸਤਿਗੁਰ ਦੀ ਮਹਿਮਾ ਦੇ ਖਿਲਾਫ਼ ਕੁਝ ਲਿਖ ਸਕਦਾ ਹੈ ਇਹ ਨਾ ਮੈਂ ਸੋਚਿਆ ਨਾ ਸੋਚ ਸਕਦਾ ਹਾਂ ਗੁਰਸਿੱਖ ਸਿੰਘ ਸਗਲ ਜਗ ਵਿਆਪਤ ਕਰ ਇਸ਼ਨਾਨ ਗੁਰੂ ਨਿਤ ਜਾਪਤ ਜਿਹੜੇ ਸਿੱਖ ਅੰਮ੍ਰਿਤ ਵੇਲੇ ਉੱਠ ਕੇ ਗੁਰੂ ਦਾ ਨਾਮ ਜਪਦੇ ਨੇ ਇਸ਼ਨਾਨ ਕਰਦੇ ਨੇ ਕਵੀ ਜੀ ਕਹਿੰਦੇ ਇਸ ਕਥਾ ਦਾ ਅਸਰ ਉਹਨਾਂ ਦੇ ਜੀਵਨ ਤੇ ਇੱਕ ਪ੍ਰਭਾਵ ਛੱਡੇਗਾ ਗੁਰਮੁਖੋ ਇਹ ਗੱਲਾਂ ਸਿਰਫ ਅੱਜ ਹੀ ਕੀਤੀਆਂ ਜਾਣੀਆਂ ਰੋਜ਼ ਰੋਜ਼ ਨਹੀਂ ਕਿਉਂਕਿ ਕੱਲ ਸ਼ਾਮ ਦੇ ਦੀਵਾਨਾਂ ਵਿੱਚ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਰੈਗੂਲਰ ਕਥਾ ਸੁਣਾ ਰਹੇ ਹਨ ਉਸ ਤੋਂ ਪਹਿਲਾਂ ਇਹਨੂੰ ਮੁੱਢ ਕਹਿ ਲਓ ਮੁੱਖ ਬੰਦਾ ਕਹਿ ਲਓ ਸਟਾਰਟਿੰਗ ਕਹਿ ਲਓ ਜਿਸ ਦੇ ਵਿੱਚ ਕਵੀ ਜੀ ਦੱਸ ਰਹੇ ਨੇ ਇੰਡੈਕਸ ਵਿੱਚ ਕੀ ਕੁਝ ਹੈ ਕਹਿੰਦੇ ਜਿਹੜੇ ਅੰਮ੍ਰਿਤ ਵੇਲੇ ਜਾ ਕੇ ਜਪਜੀ ਸਾਹਿਬ ਦਾ ਪਾਠ ਕਰਦੇ ਕਿ ਜਿਹਨਾਂ ਦਾ ਅੰਮ੍ਰਿਤ ਵੇਲੇ ਹੁੰਦਾ ਹੈ ਕਵੀ ਜੀ ਕਹਿੰਦੇ ਉਹਨਾਂ ਦੇ ਮੇਰੇ ਚਰਨਾਂ ਵਿੱਚ ਮੇਰੀ ਨਮਸਕਾਰ ਹੈ ਉਹਨਾਂ ਦੇ ਚਰਨਾਂ 'ਚ ਕਿਉਂਕਿ ਇਹ ਕਥਾ ਵਸਣੀ ਉਹਨਾਂ ਦੇ ਦਿਲਾਂ 'ਚ ਸੁਣਨ ਵਾਲੇ ਸਾਰਿਆਂ ਦਾ ਹੀ ਭਲਾ ਹੈ ਪਰ ਵਸਣਾ ਹੋਰ ਹੁੰਦਾ ਹੈ ਭਲਾ ਹੋਰ ਹੁੰਦਾ ਹੈ ਭਲੇ ਵਿੱਚ ਤੇ ਬੰਦਾ ਸਭ ਦਾ ਭਲਾ ਮੰਗਦਾ ਜਿਹਦੇ ਅੰਦਰ ਇਹ ਕਥਾ ਵਸ ਗਈ ਜਿਹਦੀ ਕਥਾ ਸੁਣੀ ਉਹਦੇ ਵਰਗਾ ਹੀ ਹੋ ਜਾਂਦਾ ਸਤਨਾਮ ਜੇ ਦਸ਼ਮੇਸ਼ ਪਿਤਾ ਦੀ ਕਥਾ ਸੁਣੀ ਹੈ ਉਹ ਸਿੱਖ ਪਰਪੱਕ ਹੋਏਗਾ ਕਿਉਂਕਿ ਉਹਦਾ ਆਸ਼ਾ ਕੌਣ ਹੈ ਆਇਡਲ ਕੌਣ ਹੈ ਕਲਗੀ ਵਾਲੇ ਪਿਤਾ ਕਵੀ ਜੀ ਕਹਿੰਦੇ ਇਸ ਕਥਾ ਨੂੰ ਸੁਣਨ ਵਾਲਾ ਅੰਮ੍ਰਿਤ ਵੇਲੇ ਜਾ ਕੇ ਇਸ਼ਨਾਨ ਕਰੇ ਰੱਬ ਦੀ ਬੰਦਗੀ ਕਰਦਾ ਹੋਵੇ ਇਸ਼ਨਾਨ ਕਰਕੇ ਬੰਦਗੀ ਕਰੇ ਕਹਿੰਦੇ ਮੈਂ ਦਾਵੇ ਨਾਲ ਕਹਿ ਸਕਦਾ ਜਿਹਨੇ ਕਥਾ ਸੁਣ ਲਈ ਉਹ ਐਸਾ ਨਹੀਂ ਹੋ ਸਕਦਾ ਅੰਮ੍ਰਿਤ ਵੇਲੇ ਉੱਠ ਕੇ ਨਾ ਹੋਵੇ ਉਹ ਪਾਠ ਕਰੇ ਨਾ ਕਹਿੰਦੇ ਕਥਾ ਦਾ ਪ੍ਰਭਾਵ ਜੀਵਨ ਤੇ ਐਸਾ ਪੈਣਾ ਉਹ ਸਿੱਖ ਨਿਤ ਨਿਵੀ ਪ੍ਰਪੱਕ ਹੋਏਗਾ ਐਸੇ ਅੰਮ੍ਰਿਤ ਵੇਲੇ ਜਾਗਣ ਵਾਲੇ ਸਿੱਖ ਦੇ ਚਰਨਾਂ ਵਿੱਚ ਮੇਰੀ ਵਾਰ ਵਾਰ ਨਮਸਕਾਰ ਰੱਖੋ ਸਤਨਾਮ ਕਹਿੰਦੇ ਭਾਈ ਉਹਨਾਂ ਸਿੱਖਾਂ ਤੋਂ ਵੀ ਅਸੀਂ ਸੰਬੰਧ ਦਾ ਜੋ ਅੰਮ੍ਰਿਤ ਵੇਲੇ ਜਾ ਕੇ ਆਪਣੇ ਰੱਬ ਪਿਆਰੇ ਨੂੰ ਨਿਤ ਧਿਆਉਂਦੇ ਹਨ ਗੁਰੂ ਸਰੂਪ ਖਾਲਸਾ ਸਰ ਜ਼ਮਾਨੇ ਦੇ ਕੂੜਿਓ ਭਰੋਸਾ ਨਹੀਂ ਕਰਦਾ ਇਹ ਬਿਲਕੁਲ ਸੱਚ ਹੈ ਤੁਹਾਡੇ ਜੀਵਨ ਵਿੱਚ ਵੀ ਆ ਤੁਸੀਂ ਜੋ ਇਤਿਹਾਸ ਸੁਣ ਰਹੇ ਹੋ ਤੁਹਾਡੇ ਸਾਹਮਣੇ ਕੋਈ ਦੂਜੇ ਧਰਮ ਦਾ ਤੀਜੇ ਧਰਮ ਦਾ ਬੰਦਾ ਜਾਂ ਕੋਈ ਸੰਸਾਰੀ ਕੱਚੀ ਜੀ ਗੱਲ ਕਰੇ ਮਰਦ ਨੇ ਆਹ ਕੀਤਾ ਉੱਥੇ ਆਹ ਕੀਤਾ ਤੁਸੀਂ ਉਹਦੀ ਫੜਨਾ ਜਾਂ ਬੈਠੇ ਉੱਥੇ ਤੈਨੂੰ ਮੈਂ ਦੱਸਦਾ ਕੀ ਕੀਤਾ ਕਿਉਂ ਸੁਣਿਆ ਹੋਇਆ ਇਤਿਹਾਸ ਕੀ ਹੈ ਕਵੀ ਜੀ ਕਹਿੰਦੇ ਸੱਚ ਦੇ ਸਾਹਮਣੇ ਕਦੇ ਝੂਠ ਨਹੀਂ ਟਿਕਦਾ ਤੇ ਇਹ ਕਥਾ ਸੱਚੇ ਅਕਾਲ ਪੁਰਖ ਪਰਮਾਤਮਾ ਦੀ ਹੈ ਸੁਣਨ ਵਾਲਿਆਂ ਦੀਆਂ ਕੁਲਾਂ ਤਰ ਜਾਣਗੀਆਂ ਪਰਿਵਾਰਾਂ ਦਾ ਭਲਾ ਹੋਣਾ ਏ ਜਿਸ ਜਿਨ ਸਿਮਰੈ ਸਤਿਗੁਰ ਨਾਮੁ ਤਿਨ ਸਭਿਨਿ ਕੇ ਚਰਨ ਪ੍ਰਣਾਮੁ ਜਿਨ੍ਹਾਂ ਜਿਨ੍ਹਾਂ ਨੇ ਨੇਤਾ ਪ੍ਰਤਿ ਇਸ ਕਥਾ ਨੂੰ ਸੁਣਦਾ ਹੈ ਕਵੀ ਕਹਿੰਦੇ ਉਹ ਮੇਰੇ ਤੋਂ ਵੱਡੇ ਵਿਦਵਾਨ ਮੇਰੇ ਤੋਂ ਵੱਧ ਸਿਆਣੇ ਕਿਉਂਕਿ ਸੁਣਾਉਣ ਵਾਲਾ ਤੇ ਲਿਖਣ ਵਾਲਾ ਇੰਨਾ ਸਿਆਣਾ ਨਹੀਂ ਬਣ ਸਕਦਾ ਜਿੰਨਾ ਇੱਕ ਸੁਣਨ ਵਾਲਾ ਬਣਦਾ ਸਤਨਾਮ ਜਿਹੜਾ ਬੰਦਾ ਜ਼ਿੰਦਗੀ ਭਰ ਸੁਣਦਾ ਰਵੇ ਉਹ ਸਿਆਣਪਾਂ ਦੀਆਂ ਹੱਦਾਂ ਟੱਪ ਜਾਂਦਾ ਹੈ ਕਦੇ ਸਾਇੰਟੀਫਿਕ ਤਰੀਕੇ ਨਾਲ ਸੋਚ ਕੇ ਵੇਖਿਓ ਜ਼ੁਬਾਨ ਸਾਡੇ ਕੋਲ ਇੱਕ ਹੈ ਤੇ ਕੰਨ ਸਾਡੇ ਕੋਲ ਦੋ ਨੇ ਭਾਵ ਕੀ ਹੈ ਗੁਰਬਾਣੀ ਪੜ੍ਹੋ ਸਮਝ ਆਏਗੀ ਮਰਦ ਕਹਿੰਦੇ ਜ਼ੁਬਾਨ ਇੱਕ ਹੈ ਤੇ ਘੱਟ ਬੋਲ ਮੰਦਾ ਨਾ ਬੋਲ ਕੰਨ ਤੇਰੇ ਕੋਲ ਦੋ ਨੇ ਦੋਨੇ ਕੰਨਾਂ ਦੇ ਨਾਲ ਸ਼ੁਭ ਗੱਲਾਂ ਵੱਧ ਸੁਣਿਆ ਕਰ ਸੁਣਨਾ ਵਧਾਓ ਕਿਉਂਕਿ ਬੰਦਾ ਜਿੰਨਾ ਸੁਣਨ ਸ਼ਕਤੀ ਵਿੱਚ ਗਹਿਰਾ ਹੋਏਗਾ ਓਨਾ ਡੂੰਘਾ ਹੋਏਗਾ ਜਿੰਨਾ ਬੋਲਣ ਵਿੱਚ ਗਹਿਰਾ ਹੋਊਗਾ ਉਹ ਮੇਰੇ ਵੱਲ ਨੂੰ ਨਹੀਂ ਜ਼ਬਾਨ ਭੁੱਲ ਜਾਂਦਾ ਸਤਨਾਮ ਅਸੀਂ ਬੋਲਣ ਵਾਲੇ ਕਿਤੇ ਜਾਈਏ ਵੀ ਨਾ ਤੇ ਅੱਧੀਆਂ ਚੀਜ਼ਾਂ ਭੁੱਲ ਲਈਦੀਆਂ ਕਿਉਂਕਿ ਬੋਲਣ 'ਚ ਹੀ ਇੰਨੀ ਐਨਰਜੀ ਵੇਸਟ ਕਰ ਲਈ ਪਤਾ ਹੀ ਨਹੀਂ ਲੱਗਿਆ ਕੀ ਕਰਨਾ ਕੀ ਨਹੀਂ ਕਰਨਾ
ਕਹਿੰਦੇ ਸੁਣਨ ਵਾਲਾ ਗਹਿਰਾ ਹੁੰਦਾ ਹੈ, ਸੰਘਰਸ਼ਸ਼ੀਲ ਹੁੰਦਾ ਹੈ। ਇਸ ਕਰਕੇ ਕਵੀ ਜੀ ਕਹਿੰਦੇ ਜਦੋਂ ਤੁਸੀਂ ਕਥਾ ਸੁਣੋਗੇ ਨਾ, ਆਟੋਮੈਟਿਕ ਇਹੋ ਜਿਹਾ ਸੁਭਾਅ ਬਣ ਜਾਣਾ, ਤੁਸੀਂ ਦੁਨੀਆਂ ਨਾਲ ਘੱਟ ਬੋਲੋਗੇ, ਤੁਹਾਡੇ ਜੀਵਨ ਤੇ ਪ੍ਰਭਾਵ ਐਸਾ ਹੋਏਗਾ, ਜਮਾਨਾ ਤੁਹਾਡੇ ਮੂੰਹ ਤੋਂ ਗੱਲਾਂ ਸੁਣਦੀਆਂ ਜਾਏਗਾ। ਪਰ ਤੁਸੀਂ ਬਹੁਤ ਕੁਝ ਸੁਣ ਚੁੱਕੇ ਹੋ, ਬਹੁਤ ਕੁਝ ਸੁਣੋਗੇ, ਸੁਣ ਕੇ ਬਰਦਾਸ਼ਤ ਵੀ ਕਰੋਗੇ। ਬ੍ਰਹਮ ਗਿਆਨ ਭਗਤ ਖਜ਼ਾਨਾ, ਸਾਗਰ ਜਗਤ ਜਹਾਜ਼ ਸਮਾਨਾ। ਇਸ ਕਥਾ ਨੂੰ ਸੁਣ ਸੁਣ ਕੇ ਦੁਨੀਆਂ ਦਾ ਉਹ ਕੀ ਜੋ ਨਹੀਂ ਮਿਲਦਾ, ਬ੍ਰਹਮ ਗਿਆਨ ਤੱਕ ਮਿਲਦਾ ਹੈ, ਅੰਦਰ ਦੀ ਸ਼ਾਂਤੀ ਤੱਕ ਮਿਲਦੀ ਹੈ, ਤੰਦਰੁਸਤੀਆਂ ਤੱਕ ਮਿਲ ਗਈਆਂ, ਸਰੀਰ ਸੰਯੋਗ ਨਾਲ ਚੜ੍ਹਦੀ ਕਲਾ ਵਿੱਚ ਹੋ ਜਾਏਗਾ। ਇਹ ਗੱਲਾਂ ਬਿਲਕੁਲ ਸੱਚੀਆਂ। 68 ਗੁਰੂ ਘਰਾਂ ਵਿੱਚ ਕਥਾ ਹੋ ਰਹੀ ਹੈ, ਜਿੱਥੇ ਜਿੱਥੇ ਕਥਾ ਹੋ ਰਹੀ ਹੈ ਉੱਥੇ ਜਾ ਕੇ ਵੇਖੋ, ਏਦਾਂ ਦੇ ਗੁਰਮੁਖ ਪਿਆਰੇ ਮਿਲਣਗੇ ਜਿਹੜੇ ਆਖਣਗੇ ਕਿ ਮੈਂ ਗੁਰ ਇਤਿਹਾਸ ਸੰਪੂਰਨ 5 ਵਾਰ ਸੁਣਿਆ, 25 ਸਾਲ ਹੋ ਗਏ ਸੁਣਦੇ। ਏਦਾਂ ਦੇ ਪਿਆਰੇ ਬੈਠੇ ਨੇ ਕਿਉਂਕਿ ਇਹ ਕਥਾ ਨਿਤ ਨਵੀਂ ਹੈ। ਤੁਸੀਂ ਗੁਰੂ ਨਾਨਕ ਸਾਹਿਬ ਜੀ ਦੀ ਕਥਾ ਸੁਣੀ ਹੈ ਨਾ ਪਿੱਛੇ, ਤੇ ਹੁਣ ਇਹ ਹੋਣ ਲੱਗ ਗਿਆ ਵੀ ਬੜੀ ਦੇਰ ਹੋਈ ਹੈ, ਕਿਤੇ ਦੁਬਾਰਾ ਸੁਣ ਲਈਏ। ਜਦੋਂ ਦੁਬਾਰਾ ਵੀ ਸੁਣੋਗੇ ਤੇ ਨਵੀਂ ਲੱਗੇਗੀ, ਨਕੋਰ ਲੱਗੇਗੀ। ਕਦੇ ਗੁਰੂ ਦੀ ਕਥਾ ਤੇ ਗੁਰੂ ਦੀ ਬਾਣੀ ਪੁਰਾਣੀ ਨਹੀਂ ਹੁੰਦੀ। ਇੱਕ ਗੀਤ ਸੁਣ ਲਓ ਕੋਈ, ਇੱਕ ਵਾਰ, ਚਾਰ ਵਾਰ, 5 ਵਾਰ ਰਿਪੀਟ ਤੇ ਸੁਣੋਗੇ, ਦੁਬਾਰਾ ਸੁਣਨ ਨੂੰ ਦਿਲ ਨਹੀਂ ਕਰਦਾ। 6 ਮਹੀਨੇ ਪਹਿਲਾਂ ਜਿਹੜਾ ਗਾਣਾ ਆਇਆ, 6 ਮਹੀਨੇ ਪਹਿਲਾਂ ਕਿਸੇ ਕਵੀ ਨੇ ਕੁਛ ਗਾਇਆ ਲਿਖਿਆ, ਦੁਬਾਰਾ ਪੜ੍ਹਨ ਨੂੰ ਸੁਣਨ ਨੂੰ ਚਿੱਤ ਨਹੀਂ ਕਰਦਾ। 500 ਸਾਲ ਹੋ ਗਿਆ ਸਿੱਖ ਸੂਦਰ ਦਾ ਪਾਠ ਕਰਦੇ, ਦੱਸੋ ਅੱਗਿਆ ਕੋਈ ਅੰਮ੍ਰਿਤ ਵੇਲੇ 5 ਬਾਣੀਆਂ ਦਾ ਨਿਤਨੇਮ, ਬਾਣੀ ਦਾ ਸਹਿਜ ਪਾਠ, ਗੁਰੂ ਦੀ ਕਥਾ ਸੁਣਦੇ ਨੇ। ਆ ਸਾਕਾ ਸਰਹੰਦ ਤੁਸੀਂ ਲੱਖਾਂ ਵਾਰ ਸੁਣਿਆ ਹੋਣਾ, ਜਦ ਵੀ ਸੁਣਦੇ ਹੋ ਨਿਤ ਨਵਾਂ ਜਾਈ ਲੱਗਦਾ ਸਤਨਾਮ। ਜੇ ਤਨੀ ਅੱਗੇ ਆ ਵੀ ਇਹ ਕਥਾ ਸੁਣੀਏ ਨਾ, ਮੈਨੂੰ ਸੁਣਾਓ, ਇਹਦੇ ਕੀ ਪ੍ਰਭਾਵ ਹੈ ਗੁਰੂ ਦੀ ਵੱਤ ਦਾ, ਇਹ ਪ੍ਰਭਾਵ ਹੈ ਸਤਿਗੁਰ ਦੇ ਪ੍ਰੇਮ ਦਾ। ਸੰਗਤ ਆਪਣੀ ਸਗਲ ਉਧਾਰਨ, ਗੁਰੂ ਗ੍ਰੰਥ ਗੁਰ ਕੀਨ ਉਚਾਰਨ। ਸਤਿਗੁਰੂ ਦਸ਼ਮੇਸ਼ ਪਿਤਾ ਜੀ ਨੇ ਗੁਰੂ ਨਾਨਕ ਸਾਹਿਬ ਜੀ ਤੋਂ ਲੈ ਕੇ 10 ਗੁਰੂਆਂ ਨੇ ਸਤਸੰਗ ਦਾ ਉਧਾਰ ਕਰਨ ਵਾਸਤੇ ਇੱਕ ਸਾਗਰ ਬਣਾਇਆ, ਸਾਗਰ ਵਿੱਚ ਬੇੜਾ ਬਣਾਇਆ, ਉਹਨੇ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ। ਕਵੀ ਜੀ ਕਹਿੰਦੇ ਇਸ ਕਥਾ ਨੂੰ ਜਿਹੜਾ ਸਿੱਖ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਵਿੱਚ ਸ਼ਰਨ ਵਿੱਚ ਬਹਿ ਕੇ ਸੁਣਦਾ ਹੈ, ਕਹਿੰਦੇ ਮੈਂ ਦਾਵਾ ਠੋਕ ਕੇ ਕਹਿੰਦਾ ਜੱਗ ਤੋਂ ਉਹਦਾ ਉਧਾਰ ਹੋਣਾ ਪੱਕਾ ਹੈ। ਆਖੋ ਸਤਨਾਮ, ਜਿਹਨੇ ਕਥਾ ਨੂੰ ਸੁਣਿਆ ਉਹ ਪੱਕਾ ਮੁਕਤ ਹੈ। ਕਿਉਂਕਿ ਗੁਰੂ ਦੀ ਗੱਲ ਸੁਣਨ ਵਾਲਾ ਤੇ ਗੁਰੂ ਦੀ ਗੱਲ ਸੁਣਾਉਣ ਵਾਲਾ ਕਦੇ ਨਰਕਾਂ ਨੂੰ ਜਾ ਸਕਦਾ? ਜੇ ਕਥਾ ਸੁਣਨ ਵਾਲਾ ਹੀ ਨਰਕਾਂ ਨੂੰ ਚਲੇ ਗਿਆ, ਫਿਰ ਇਹ ਦੱਸੋ ਵੀ ਸਵਰਗਾਂ ਨੂੰ ਕਿਹੜਾ ਜਾਊਗਾ? ਧਰਮ ਕਮਾਉਣ ਵਾਲਾ ਹੀ ਜੇ ਮਾੜੇ ਪਾਸੇ ਜਾ ਡਿੱਗਿਆ ਤੇ ਫਿਰ ਕੌਣ ਬਚਦਾ ਏ? ਕਵੀ ਜੀ ਕਹਿੰਦੇ ਮੈਂ ਦਾਅਵੇ ਨਾਲ ਕਹਿਣਾ ਇਸ ਕਥਾ ਨੂੰ ਜਿਹਨੇ ਜਿਹਨੇ ਵੀ ਸੁਣਿਆ, ਕੋਈ ਅਗੋਂ ਤੇ ਸੁਣ ਕੇ ਵੀ ਪਤਾ ਨਹੀਂ ਕਹਿੰਦੇ ਆ ਨੇ ਕਰਨਾ ਸਤਨਾਮ। ਸਮੇਂ ਦੀ ਸਮਾਪਤੀ ਹੈ। ਕਵੀ ਭਾਈ ਸੰਤੋਖ ਸਿੰਘ ਜੀ ਨੇ ਅੱਜ ਦੀ ਇਹ ਕਥਾ ਦਾ ਜ਼ਿਕਰ ਕੀਤਾ ਹੈ ਤੇ ਇੱਥੇ ਹੁਣ ਕੱਲ ਦੇ ਦੀਵਾਨਾ ਸਟਾਰਟਿੰਗ ਦੇ 5 ਮਿੰਟ ਵਿੱਚ ਕਵੀ ਜੀ ਨੇ ਆਪਣੇ ਮਾਤਾ ਪਿਤਾ ਬਾਰੇ ਲਿਖਿਆ ਹੈ। ਹੁਣ ਕਵੀ ਭਾਈ ਸੰਤੋਖ ਸਿੰਘ ਦੇ ਮਾਂ ਬਾਪ ਦਾ ਵੀ ਪਤਾ ਹੋਣਾ ਚਾਹੀਦਾ, ਜਿਨ੍ਹਾਂ ਨੇ ਐਡਾ ਲਾਈਕ ਬੁੱਕ ਜੰਮਿਆ, ਉਹ ਜਿਹਨੇ ਸਤਿਗੁਰਾਂ ਦੇ ਸਮੁੱਚੇ ਇਤਿਹਾਸ ਨੂੰ ਹਿਰਦੇ ਵਿੱਚ ਰੱਖਿਆ ਨਹੀਂ, ਜ਼ਮਾਨੇ 'ਚ ਹੀ ਵੰਡ ਦਿੱਤਾ। ਰੱਬ ਦੀ ਗੱਲ ਸੁਣਨੀ ਤੇ ਰੱਬ ਦੀ ਗੱਲ ਸੁਣਾਉਣੀ ਜ਼ਮਾਨੇ ਦੇ ਵੱਸ ਥੋੜ੍ਹਾ ਹੈ, ਇਹ ਉਹਨਾਂ ਦੇ ਵੱਸ ਹੈ ਜਿਹੜੇ ਗੁਰੂ ਦੇ ਪਿਆਰ ਦੇ ਵੱਸ ਨੇ। ਆਖੋ ਸਤਨਾਮ, ਜਿਨ੍ਹਾਂ ਦੇ ਕੋਈ ਪੂਰਵਲੇ ਕਰਮ ਕੀਤੇ ਕਥਾ ਨੂੰ ਉਹੀ ਸੁਣ ਸਕਦਾ ਤੇ ਉਹੀ ਗਾ ਸਕਦਾ। ਸਤਿਗੁਰ ਕਿਰਪਾ ਕਰਨੀ ਆਪਾਂ ਵੀ ਇਸੇ ਤਰ੍ਹਾਂ ਜੁੜ ਕੇ ਸੁਣਦੇ ਰਹੀਏ। ਕੱਲ੍ਹ ਦੇ ਦੀਵਾਨਾਂ ਵਿੱਚ ਦਸ਼ਮੇਸ਼ ਪਿਤਾ ਜੀ ਦੀ ਕਥਾ ਦਾ ਆਗਾਜ਼ ਬੜੇ ਸੋਹਣੇ ਤਰੀਕੇ ਨਾਲ ਹੋਣਾ ਹੈ। ਇਹ ਕਥਾ ਨੇ ਆਨੰਦਪੁਰ ਸਾਹਿਬ ਤੋਂ ਚੱਲ ਕੇ ਨਾਦੇੜ ਦੀ ਧਰਤੀ ਤੇ ਜਾ ਕੇ ਸਮਾਪਤ ਹੋਣਾ ਹੈ। ਫਿਰ ਉਸ ਨਾਦੇੜ ਤੋਂ ਚੱਲ ਕੇ ਬਾਬਾ ਬੰਦਾ ਸਿੰਘ ਬਹਾਦਰ ਨੇ ਕਿਵੇਂ ਦੁਸ਼ਤਾਂ ਦੇ ਮੁਗਲਾਂ ਦੇ ਰਾਜ ਦੀਆਂ ਧੱਜੀਆਂ ਉਡਾਉਣੀਆਂ ਨੇ। ਆਉਣ ਵਾਲੇ 6-7 ਮਹੀਨੇ ਇਸ ਕਥਾ ਨੇ ਇਸੇ ਤਰ੍ਹਾਂ ਰੰਗ ਵਰਸਾਉਂਦੇ ਰਹਿਣਾ ਹੈ। ਅਰਦਾਸ ਕਰੀਏ ਸਤਿਗੁਰ ਜੀ ਇਸੇ ਤਰ੍ਹਾਂ ਜੁੜ ਕੇ ਹਰ ਦਿਨ, ਹਰ ਸਮਾਂ, ਹਰ ਪਲ ਅਸੀਂ ਤੇਰੀ ਯਾਦ ਵਿੱਚ ਬਿਤਾਉਂਦੇ ਰਹੀਏ, ਕਿਤੇ ਇਹ ਗਿਆਨ ਦਾ ਰੱਤੀ ਮਾਤਰ ਗਿਣਤਾ ਸਾਡੇ ਅੰਦਰ ਵੀ ਆ ਜਾਵੇ। ਅਰਦਾਸ ਕਰਿਓ ਅੱਜ, ਕੱਲ ਦੇ ਸਮੇਂ ਅਰਦਾਸ ਹੋਈ ਹੈ ਕਿਉਂਕਿ ਸਤਿਗੁਰਾਂ ਦੇ ਪਾਵਨ ਜੀਵਨ ਦੀ ਕਥਾ ਹੈ, ਕਿਉਂਕਿ ਕਵੀ ਜੀ ਨੇ ਅੱਜ ਅਰਦਾਸ ਹੀ ਕੀਤੀ ਹੈ। ਬਹੁਤ ਵੱਡੇ ਭੁੱਲਾਂ ਹੀ ਬਖਸ਼ਾਈਆਂ ਨੇ ਤੇ ਸਤਿਗੁਰ ਸਾਡੀਆਂ ਵੀ ਭੁੱਲਾਂ ਬਖਸ਼ਦੇ ਰਹਿਣ। ਜਾਣੇ ਅਣਜਾਣੇ ਪਿਛਲੀ ਕਥਾ ਵਿੱਚ ਬੜੀਆਂ ਭੁੱਲਾਂ ਹੋਈਆਂ ਹੋਣੀਆਂ, ਆਉਣ ਵਾਲੇ ਸਮੇਂ ਤੇ ਵੀ ਹੋ ਸਕਦੀਆਂ ਨੇ।
ਮਨੁੱਖ ਗਲਤੀਆਂ ਦਾ ਪੁਤਲਾ ਸਤਿਗੁਰ ਤੇ ਸਤਿਗੁਰਾਂ ਦੀ ਸੰਗਤ ਬਖਸ਼ਣ ਯੋਗ ਹੈ। ਅਨੇਕਾਂ ਪ੍ਰਕਾਰ ਦੀਆਂ ਗਲਤੀਆਂ ਨੂੰ ਗੁਰੂ ਬਖਸ਼ਦਾ ਤੇ ਸੰਗਤ ਵੀ ਬਖਸ਼ ਲੈਂਦੀ ਹੈ। ਸਤਿਗੁਰ ਕਿਰਪਾ ਰੱਖਣ। ਵਾਹਿਗੁਰੂ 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 ਵਾਹਿਗੁਰੂ।